जस्ट भी देख रहे हो, मैं के पी सिंह टू द पॉइंट तुहाडा सब का स्वागत करता। पंजाब विधानसभा के बजट इजलास में हंगामा हो रहा, यह हंगामा अजदा नहीं हो रहा। जो दा इजलास शुरू होया उसका हंगामा चल रही है। हंगामा खेती कानून करके हो रहा जां कैप्टन अमरिंदर सिंह की सरकार के चार साल की रिपोर्ट कार्ड से हो रहा, जां मैनीफेस्टो जिहड़े कीते वादे से पूरे नहीं हुए उन्हां ते हो रहा, जां उन्हां ते हो रहा कि पिछली सरकार वेले जिहड़े मुद्दे सीगे उन्हां ते इस वेले दी सरकार ने कार्रवाई नहीं की, जां उन्हां ते मिट्टी पाई जा रही है। बहुत सारे सवाल है, पर इन्हां नाल आम लोगों को लाहा की मिलेगा? कि आम लोगों की आवाज़ सदन में गूंजती पई है? जे आम लोगों की आवाज़ गूंजती पई तो सरकार उन ते एक्शन की लै रही है? पर इस सब दे विचाले सरकार दे एक्शन दा पता नहीं की लिया, पर स्पीकर साहब ने एक्शन लै लिया। तो स्पीकर साहब ने एक्शन लिया तो अकाली दल के सारे विधायकों नूं मुअत्तल कर दिता। तो इस मुअत्तली तो बाद सवाल ये खड़े होने शुरू हुए हैं कि पंजाब के लोगों की गल सदन में किन्नी हो रही है, पंजाब के मुद्दों का जिक्र किन्ना हो रहा है। बड़ा सवाल एक पूछा जाएगा, सदन में घमसान क्यों? सब तो पहला सुन लीए इस चर्चा को शुरू करने तो पहला कि स्पीकर साहब ने क्या की जदों ये सारा एक्शन लिया, क्या हंगामा होया क्यों सी? शेर वालों चार बार की गई बेनती ने अणगौलिया किया, इस तरह उन्होंने जान बुझ के सदन की कार्रवाई में विघन पाया, पंजाब विधानसभा की कार्यवाली कार्य संचालन नियमावली दे नियम सपन में दो अधीन में सदन विच मौजूद चीमा जी तुझे पिछे दो तारे, चलो पिछे दो तारे। सदन विच मौजूद श्रोमणी अकाली दल दे विधायकों नू नेम करता हां सदन दिया सेवावां तो सैशन दे रहिंदे समय तक मुअत्तल करता हां वो सदन विचों बाहर चले जाण। मुअत्तली कर दित्ती गई है। सब दे विचाले वड्डा सवाल इक्को पुछा जाएगा, पंजाब दी विधानसभा च विरोध वाली सियासत दा लोकां नूं की लाहा? क्योंकि आम लोगों की गल होनी चाहिए, लोगों के मुद्दे की गल होनी चाहिए, इस करके सवाल असीं पुछ रहे हैं। तो चर्चा करने साडे मेहमान मौजूद है, उन्हां तुहाडा तारुफ करा रहे हैं। प्रोफेसर मनजीत सिंह ने, पोलीटिकल एनलिस्ट ने। प्रोफेसर मनजीत सिंह ये सारिया कार्रवाइया बहुत गौर नाल देखते हैं, इस करके इन्हों सद्या। प्रोफेसर मनजीत सिंह तुहाडा बहुत स्वागत है सर। प्रितपाल सिंह बलियावाल ये कांग्रेस से बुला रहे हैं, यूथ लीडर ने। बलियावाल साहब ने भविख देखना कि सियासत का भविख की होंगे तो उस पर भी चर्चा करनी है, पर इन्हें सरकार इस वेले की कर रही है, इन्हों की पार्टी सरकार, इन्हों सवाल होने हैं। बलियावाल जी तुहाडा बहुत स्वागत है सर। नील गर्ग आम आदमी पार्टी बुला रहे हैं, नील गर्ग बठिंडा तो बिलोंग करते हैं। तो बठिंडा जिक्र इस करके करना पै रहा क्योंकि बठिंडा तो पिछली सरकार दे वड्डे लीडर है वह बिलोंग करते हैं उस धरती तो, इस करके ये सवाल पूछा जा रहा। तो नील गरगरां की पार्टी आम आदमी पार्टी का इस सदन के इजलास के रोल है, वो इन्हों तो सवाल होंगे। नील गर्ग जी तुहाडा बहुत स्वागत है। तो जंगवीर सिंह जी, जंगवीर सिंह श्रोमणी अकाली दल बुला रहे, उन्होंने आना सीगा हजे तक आए नहीं गए, जे आ गए तो उन्होंने स्वागत भी कर देंगे। पर जिस तरीके सदन के अकाली दल मुअत्तल किया गया, मैं लगता इतने भी वो शायद ही आने। जंगवीर हरण का उदो स्वागत कर देंगे जी आ गए। तो सब तो पहला सवाल बलीवाल जी तुहानू करना चाहूँगा। बलीवाल जी, वड्डा सवाल तुहाडे ते चुकिया जा रहा है कि तुसीं लोक आवाज़ नूं दबा रहे हो, लोगों की आवाज़ नूं उत्थे समझ नहीं रहे, तो सारी गल अंग्रेजी विच करदे हो, तो पंजाबी दा निरादर हो रहा। बलीवाल जी पहला टेक तुहाडा। गल ये आ कि के पी जी विधानसभा की कार्रवाई जो चली है सी एम एड्रैसल तो स्टार्ट होके, आई थिंक तुसीं सारी सुनी होनी है जी, ते सारी सुनी ते देखी होनी है, ते मैं भी वो देखी है। इन्हां ने ओदे सारी सवाल चुक्या कि सी एम साहब अंग्रेजी च क्यों बोलदे आ, तो सी एम साहब ने आम आदमी पार्टी वालिआं नूं बड़ा वधिया जवाब दिता, जिहड़े मानयोग विधायक साहब ने गल चक्की सी।
कि ज्ञानी जैल सिंह उन्होंने ने तीन दिन लाते सवाल। सो गल्लां ये नहीं है कि सवाल पंजाबी च होन अंग्रेजी च होन या जिहड़ी मर्जी भाषा च होन, साडियां दोवें लैंग्वेजेस ने पार्ट ऑफ विधानसभा ने। तो जदों मिनट्स ऑफ मीटिंग की गल चलती पई सी के पी तुसीं सुनिया होना, तो मिनट्स ऑफ मीटिंग ते बाकी जिहड़ी वो नीति आयोग की टेबल की चेयर दियां जिहड़ियां गल्लां सीगियां सारियां डिस्कशन पॉइंट, वह हरपाल चीमा होनी भी अंग्रेजी च पढ़ते पे सीगे, मैं हुणे सुणदा पिया सी ਉਦੋਂ ਪੰਜਾਬੀ ਕਿੱਥੇ ਗਾਇਬ ਹੋ ਗਈ ਸੀ ਤੇ ਮਗਰ ਕੁਲਤਾਰ ਸਿੰਧਵਾ ਬੈਠਾ ਸੀ। ਕਿਉਂ ਨੀ ਗੱਲ ਚੱਕੀ ਕੇ ਭਾਈ ਤੂੰ ਪੰਜਾਬੀ ਚ ਪੜ੍ਹਦੇ, ਅਸੀਂ ਹੁਣੇ ਵਿਰੋਧ ਕਰਕੇ ਪਏ ਸੀ ਐਮ ਸਾਹਿਬ ਦਾ। ਸੋ ਗੱਲ ਇਹ ਆ, ਕਹਿਣ ਦੀ ਗੱਲ ਹੋਰ ਕਰਨ ਦੀ ਗੱਲ। ਉਹ ਕਹਿੰਦੇ ਹਾਥੀ ਕੇ ਦਾਂਤ ਖਾਣੇ ਕੇ ਔਰ ਦਿਖਾਣੇ ਕੇ ਔਰ, ਉਹ ਵਾਲਾ ਚਰਿੱਤਰ ਹੈ ਆਮ ਆਦਮੀ ਪਾਰਟੀ ਦਾ। ਇਸ਼ੂ ਕੀ ਸੀ ਉਸ ਵੇਲੇ? ਲੋਕ ਹਿੱਤਾਂ ਦੀ ਗੱਲ, ਲੋਕਾਂ ਦੀ ਗੱਲ ਵਿਧਾਨ ਸਭਾ ਦੇ ਟੇਬਲ ਤੇ ਹੋਣੀ ਹੈ, ਕਿਉਂਕਿ ਚੁਣੇ ਹੋਏ ਨੁਮਾਇੰਦੇ ਨੇ 117 ਸੀਟਾਂ ਤੋਂ ਆ ਰਹੇ ਨੇ, ਲੋਕਾਂ ਦੀ ਗੱਲ ਉੱਥੇ ਕਰਨੀ ਹੁੰਦੀ ਹੈ। ਸੀ ਐਮ ਸਾਹਿਬ ਐਡਰੈਸ ਕਰਨ ਲੱਗੇ ਤੇ ਸਪੀਕਰ ਸਾਹਿਬ ਨੇ ਅੱਜ ਪੂਰਾ ਟਾਈਮ ਦਿੱਤਾ। ਜਦੋਂ ਜਦੋਂ ਰੁਕਿਆ ਗਿਆ ਕੀ ਕਹਿੰਦੇ ਆ ਆਪਣਾ ਕੀ ਕਹਿੰਦੇ ਆਮ ਆਦਮੀ ਪਾਰਟੀ ਦੇ ਚਾਹੇ ਐਲ ਓ ਪੀ ਸੀ ਜਾਂ ਬਾਕੀ ਮਾਨਯੋਗ ਵਿਧਾਇਕ ਸੀਗੇ, ਤੇ ਉਹਨਾਂ ਨੂੰ ਟਾਈਮ ਦਿੱਤਾ ਗਿਆ। ਤੇ ਕੰਵਰ ਸੰਧੂ ਨੇ ਕੀ ਆਖਿਆ ਤੇ ਖਹਿਰਾ ਜੀ ਨੇ ਕੀ ਆਖਿਆ, ਉਹ ਵੀ ਆਮ ਆਦਮੀ ਪਾਰਟੀ ਦੇ ਹੀ ਹਜੇ ਮੇਰੇ ਹਿਸਾਬ ਨਾਲ ਐਮ ਐਲ ਏ ਨੇ, ਉਹਨਾਂ ਦੇ ਨਿਸ਼ਾਨ ਤੇ ਜਿੱਤੇ ਹੋਏ ਨੇ। ਸੋ ਆਪਦੀ ਪਾਰਟੀ ਦੇ ਵਿੱਚ ਹੀ ਵਿਰੋਧ ਆਭਾਸ ਹੈ, ਲੋਕਾਂ ਦੀ ਗੱਲ ਚੱਕਣੀ ਚਾਹੀਦੀ ਹੈ। ਤੇ ਜਿੱਡਾ ਵੱਡਾ ਇਸ਼ੂ ਕੈਪਟਨ ਅਮਰਿੰਦਰ ਸਿਉਂ ਨੇ ਦੁਬਾਰਾ ਅੱਜ ਮਤਾ ਲਿਆਂਦਾ ਸੀਗਾ ਸਦਨ ਦੇ ਵਿੱਚ, ਪਹਿਲਾਂ ਉਹਦੀ ਗੱਲ ਤਾਂ ਹੋਣ ਲੈ ਦਿੰਦੇ ਨਾ ਕਿ ਭਾਜਪਾ ਦੀ ਬੀ ਟੀਮ ਬਣ ਕੇ ਜਿਵੇਂ ਅਕਾਲੀ ਦਲ ਵਾਕਆਊਟ ਕਰ ਗਿਆ ਉਵੇਂ ਇਹ ਆ ਕਰਕੇ ਤੁਸੀਂ ਕਿਸਾਨਾਂ ਦੇ ਨਾਲ ਖਲੋਤੇ ਹੋ ਕਿ ਨਹੀਂ ਖਲੋਤੇ, ਸ਼ਰੇਆਮ ਦੱਸ ਦਿਓ ਨਾ। ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਹੋ ਦਿੱਲੀ ਦੇ ਵਿੱਚ, ਉਹਦਾ ਸਵਾਲ ਪੁੱਛਦੇ ਸੀ ਐਮ ਸਾਹਿਬ, ਉਹਦਾ ਜਵਾਬ ਨਹੀਂ ਦਿੰਦੇ, ਉੱਥੇ ਸਦਨ 'ਚ ਪੁੱਛਿਆ ਜਾਂਦਾ ਉੱਥੇ ਟੇਬਲ ਪਰ ਜਵਾਬ ਨਹੀਂ ਦਿੰਦੇ। ਠੀਕ ਹੈ ਬਲੀਵਾਲ ਜੀ, ਤੁਸੀਂ ਅੰਗਰੇਜ਼ੀ ਵਾਲਾ ਜਿਹੜਾ ਸਵਾਲ ਸੀਗਾ ਉਸ ਨੂੰ ਤੁਸੀਂ ਹਰਪਾਲ ਚੀਮਾ ਦੇ ਸਵਾਲ ਨਾਲ ਜੋੜ ਕੇ ਪੰਜਾਬੀ ਭਾਸ਼ਾ ਦੇ ਸਵਾਲ ਨੂੰ ਨੀਵਾਂ ਕਰ ਦਿੱਤਾ ਬਲੀਵਾਲ ਜੀ। ਮੇਰਾ ਸਵਾਲ ਇਹ ਸੀ ਸਰ, ਮੇਰਾ ਸਵਾਲ ਬਲੀਵਾਲ ਜੀ ਸਰ ਸੁਣ ਲਓ, ਸਰ ਸੁਣ ਲਓ, ਤੁਸੀਂ ਜਵਾਬ ਦਿਓ ਸਰ, ਮੈਂ ਤੁਹਾਨੂੰ ਪੂਰਾ ਮੌਕਾ ਦੇ ਰਿਹਾ। ਬਲੀਵਾਲ ਜੀ ਮੇਰਾ ਸਵਾਲ ਇਹ ਸੀਗਾ, ਜਦੋਂ ਪੰਜਾਬੀ ਭਾਸ਼ਾ ਬਾਰੇ ਪੰਜਾਬੀ ਬੋਲੀ ਬਾਰੇ ਜਦੋਂ ਅਸੀਂ ਕਾਨੂੰਨ ਪਾਸ ਕਰਦੇ ਹਾਂ, ਪੰਜਾਬੀ ਭਾਸ਼ਾ ਐਕਟ ਲੈ ਕੇ ਆਉਂਦੇ ਹਾਂ, ਉਦੋਂ ਵੱਡੇ ਵੱਡੇ ਦਾਅਵੇ ਕਰਦੇ ਹਾਂ, ਵਾਅਦੇ ਕਰਦੇ ਹਾਂ ਸਰ, ਜੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਲਾਈਵ ਹੋ ਕੇ ਸੁਣਾ ਰਹੇ ਹੋ ਸਰ, ਤੇ ਫਿਰ ਤਾਂ ਪੰਜਾਬੀ ਸੁਣਾ ਦਿਓ ਨਾ। ਬਲੀਵਾਲ ਜੀ ਸਵਾਲ ਤਾਂ ਇਹ ਸੀਗਾ, ਤੁਸੀਂ ਹਰਪਾਲ ਚੀਮਾ ਹਰ ਤੇ ਸਵਾਲ ਲੈ ਕੇ ਤੇ ਉਹ ਸਵਾਲ ਨੂੰ ਛੋਟਾ ਕਰ ਦਿੱਤਾ। ਬਲੀਵਾਲ ਜੀ ਮੈਂ ਇਹਦਾ ਜਵਾਬ ਜ਼ਰੂਰ ਦੇਣਾ ਚਾਹੂੰਗਾ ਜੀ। ਅੱਜ ਜੋ ਸਦਨ ਦੀ ਕਾਰਵਾਈ ਚੱਲਦੀ ਪਈ ਸੀ ਕੇਪੀ ਜੀ, ਉਹ ਪੂਰਾ ਵਿਸ਼ਵ ਦੇਖ ਰਿਹਾ ਸੀ, ਤੇ ਵਿਸ਼ਵ ਦੀ ਭਾਸ਼ਾ ਹੈ ਅੰਗਰੇਜ਼ੀ ਜਾਂ ਤਾਂ ਹਿੰਦੀ ਚ। ਅਗਰ ਅਸੀਂ ਪੂਰੇ ਹਿੰਦੁਸਤਾਨ ਨੂੰ ਐਡਰੈਸ ਕਰਨਾ ਹੁੰਦਾ ਤਾਂ ਹਿੰਦੀ ਚ ਬੋਲਦੇ ਸੀ ਐਮ ਸਾਹਿਬ। ਜੇ ਪੂਰੀ ਦੁਨੀਆਂ ਨੂੰ ਗੱਲ ਸੁਣਾਉਣੀ ਹੈ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ, ਕਿ ਕਿਸਾਨੀ ਅੰਦੋਲਨ ਦਾ ਅਸਰ ਪੂਰੀ ਦੁਨੀਆਂ 'ਚ ਹੈ, ਤੇ ਦੁਨੀਆਂ ਦੀ ਪ੍ਰੈਸ ਨੂੰ ਦੱਸਣਾ ਹੈ ਨਾ, ਫਿਰ ਉਹ ਕੁਝ ਜਵਾਨ ਲੈਣੀ ਪਊਗੀ। ਪੰਜਾਬੀ ਸਾਡੀ ਮਾਂ ਬੋਲੀ ਹੈ, ਸਾਡੇ ਸਿਰ ਤੇ ਆ, ਅਸੀਂ ਹੁਣ ਵੀ ਤੁਹਾਡੇ ਨਾਲ ਗੱਲ ਪੰਜਾਬੀ 'ਚ ਕਰਦੇ ਹਾਂ। ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪੂਰੀ ਦੁਨੀਆਂ ਦਾ ਮੀਡੀਆ ਵੇਖ ਰਿਹਾ ਸੀ ਉਸ ਚੀਜ਼, ਪੂਰੀ ਦੁਨੀਆਂ ਵੇਖ ਰਹੀ ਸੀ, ਤਾਂ ਐਡਰੈਸਲ ਉਹਨਾਂ ਨੇ ਉਸ ਗੱਲ ਕਰਕੇ ਕੀਤਾ। ਅਗਰ ਆਪਾਂ ਉਸ ਚੀਜ਼ ਦਾ ਇਸ਼ੂ ਬਣਾਉਣਾ ਆਪੋਜੀਸ਼ਨ ਪਾਰਟੀਜ਼ ਨੇ, ਫਿਰ ਉਹਦਾ ਜੋ ਮਰਜ਼ੀ ਕਰ ਲਓ, ਨਿੱਕੀ ਨਿੱਕੀ ਗੱਲ ਦਾ ਇਸ਼ੂ। ਬਲੀਵਾਲ ਜੀ, ਬਲੀਵਾਲ ਜੀ ਤੁਹਾਡੀ ਪਾਰਟੀ ਨੂੰ ਤੁਹਾਡਾ ਆਰਗੂਮੈਂਟ ਬਹੁਤ ਵਧੀਆ ਲੱਗੂਗਾ ਜਦੋਂ ਇਹ ਡਿਬੇਟ ਸੁਣਦੇ ਹੋਣਗੇ, ਉਹ ਤਾੜੀਆਂ ਵੀ ਮਾਰਨਗੇ। ਬਲੀਵਾਲ ਸਾਹਿਬ ਨੇ ਬਹੁਤ ਵਧੀਆ ਆਰਗੂਮੈਂਟ ਦਿੱਤਾ। ਪਰ ਬਲੀਵਾਲ ਜੀ ਇਹ ਸਵਾਲ ਅਜਿਹਾ ਨਹੀਂ ਸਰ, ਜਦੋਂ ਦਾ ਵਿਧਾਨ ਸਭਾ ਇਜਲਾਸ ਇਹ ਸ਼ੁਰੂ ਹੋਇਆ, ਸਦਨ ਸਜਣੀ ਸ਼ੁਰੂ ਹੋਈ ਹੈ, ਪਿਛਲੇ 4 ਸਾਲ ਤੋਂ ਲਗਾਤਾਰ ਇਹ ਸਵਾਲ ਕੀਤਾ ਜਾ ਰਿਹਾ। ਨੀਲ ਗਰਗ ਜੀ, ਨੀਲ ਗਰਗ ਜੀ ਤੁਸੀਂ ਇਹ ਜਾਣ ਬੁੱਝ ਕੇ ਇਸ਼ੂ ਕ੍ਰੀਏਟ ਕਰਤਾ, ਇਹ ਮੁੱਦਾ ਖੜਾ ਕਰਤਾ ਕਿ ਇਸ ਮੁੱਦੇ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਅਪੋਜ਼ ਕੀਤਾ ਜਾਵੇ, ਤੇ ਪੰਜਾਬੀ ਭਾਸ਼ਾ ਵਾਲਾ ਸਵਾਲ ਖੜਾ ਕਰਕੇ, ਪੰਜਾਬੀ ਬੋਲੀ ਵਾਲਾ ਸਵਾਲ ਖੜਾ ਕਰਕੇ ਬਾਕੀ ਮੁੱਦੇ ਡਿਲੂਟ ਕਰ ਦਿੱਤੇ ਜਾਣ। ਨੀਲ ਗਰਗ ਜੀ, ਕੇਪੀ ਜੀ ਗੱਲ ਇਹ ਨਹੀਂ ਕਿ ਇਹਨਾਂ ਨੇ ਇੰਗਲਿਸ਼ 'ਚ ਬੋਲਿਆ ਜਾਂ ਹਿੰਦੀ 'ਚ ਬੋਲਿਆ ਜਾਂ ਉਰਦੂ 'ਚ ਬੋਲਿਆ ਜਾਂ ਪੰਜਾਬੀ ਦੇ ਵਿੱਚ ਬੋਲਿਆ, ਗੱਲ ਇਹ ਹੈਗੀ ਹੈ ਕਿ ਸਾਡੀ ਪੰਜਾਬੀ ਮਾਤਰ ਭਾਸ਼ਾ ਹੈਗੀ ਹੈ, ਸਾਨੂੰ ਕਿਸੇ ਦੂਸਰੀ ਭਾਸ਼ਾ ਦੇ ਨਾਲ ਕੋਈ ਵਿਰੋਧ ਨਹੀਂ ਹੈਗਾ। ਪਰ ਮੁੱਖ ਮੰਤਰੀ ਸਾਹਿਬ ਉਸੇ ਸਦਨ ਦੇ ਵਿੱਚ ਬੈਠ ਕੇ ਖੜੇ ਹੋ ਕੇ ਇੰਗਲਿਸ਼ ਦੇ ਵਿੱਚ ਬੋਲ ਰਹੇ ਨੇ, ਜਿਹੜੇ ਸਦਨ ਦੇ ਵਿੱਚ 3 ਮਤੇ ਪਾਸ ਹੋ ਚੁੱਕੇ ਨੇ, ਭਾਸ਼ਾ ਐਕਟ ਬਣ ਚੁੱਕਿਆ ਹੈਗਾ। ਜੇ ਮੁੱਖ ਮੰਤਰੀ ਸਾਹਿਬ ਵੀ ਪੰਜਾਬੀ ਦੀ ਜਿਹੜੀ ਹੈ ਉਹ ਕਦਰ ਨਹੀਂ ਕਰਨਗੇ, ਤੇ ਫਿਰ ਹੋਰ ਕੌਣ ਕਰੇਗਾ? ਸਾਡਾ ਮਕਸਦ ਸਿਰਫ ਇੰਨਾ ਕੁ ਕਹਿਣਾ ਹੈਗਾ ਸੀ, ਪਰ ਅਸੀਂ ਇਹ ਸਮਝ ਸਕਦੇ ਹਾਂ ਇਹਨਾਂ ਦੀ ਮਜਬੂਰੀ, ਇਹ ਕਿਉਂ ਇੰਗਲਿਸ਼ 'ਚ ਬੋਲ ਰਹੇ ਸੀ। ਇਹ ਇੰਗਲਿਸ਼ 'ਚ ਇਸ ਕਰਕੇ ਬੋਲ ਰਹੇ ਸੀ ਕਿ ਲੋਕ ਇਹਨਾਂ ਕੋਲੇ ਕਹਿਣ ਨੂੰ ਕੁਝ ਹੈ ਨਹੀਂ ਸੀ, ਪਰ ਪੰਜਾਬ ਦੇ ਲੋਕਾਂ ਨੂੰ ਸਮਝ ਨਾ ਆਵੇ, ਕਿਉਂਕਿ ਸਾਡੇ ਜਿਹੜੇ ਤਾਂ ਅਸੀਂ ਸਰ ਤੁਸੀਂ ਪੰਜਾਬ ਦੇ ਲੋਕਾਂ ਗਰਗ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਨੀਵਾਂ ਦਿਖਾ ਰਹੇ ਹੋ ਇਹ ਗੱਲ ਕਹਿ ਕੇ, ਵੀ ਪੰਜਾਬ ਦੇ ਲੋਕਾਂ ਨੂੰ ਸਮਝ ਨਾ ਆਵੇ ਇਸ ਕਰਕੇ। ਕੇਪੀ ਜੀ, ਕੇਪੀ ਜੀ ਮਿਸਟਰ ਬਲੀਵਾਲ ਆ ਰਹੇ, ਕੇਪੀ ਜੀ ਗੱਲ ਪੂਰੀ ਕਰਨ ਦੇ ਹੋਗੇ? ਬੋਲੋ ਬੋਲੋ ਗਰਗ ਸਾਹਿਬ, ਬੋਲੋ ਪੰਜਾਬੀ ਚ ਬੋਲੋ ਸਰ, ਮੈਂ ਕੰਮ ਨਾ ਕਰ ਰਿਹਾ ਤੁਹਾਨੂੰ। ਮੈਂ ਬਿਲਕੁਲ
पिछले चार साल ने किया कख नहीं इस करके इन्हों जो है अंग्रेजी का सहारा लेना पै रहा है। मेरा सवाल है इन्हों पर साडियां भाषां विच इह शब्द शामिल हो चुके हैं, पर इन्हां शब्दां दे नाल असीं असल मुद्दिआं तों भजदा नहीं रहे। सवाल बड़ा महत्वपूर्ण है, खेती कानून दा मुद्दा उस ते किन्ना संजीदा है, पूरा सदन सवाल यही है। सदन विकमसान क्यों वापस आ रहे हैं। ਪੰਜਾਬ ਦੀ ਵਿਧਾਨ ਸਭਾ 'ਚ ਵਿਰੋਧ ਵਾਲੀ ਸਿਆਸਤ ਦਾ ਲੋਕਾਂ ਨੂੰ ਕੀ ਲਾਹਾ। ਪ੍ਰਸਮਜੀਤ ਸਿੰਘ, ਜਦੋਂ ਸਦਨ ਵਿੱਚ ਇਹ ਵਿਧਾਇਕ ਜਾਂਦੇ ਆ, ਇਹਨਾਂ ਦੇ ਪਿੱਛੇ ਲੋਕਾਂ ਦੀ ਬਹੁਤ ਵੱਡੀ ਤਾਕਤ ਹੁੰਦੀ ਹੈ, ਐਡੀ ਵੱਡੀ ਤਾਕਤ ਦੇ ਨਾਲ ਲੋਕ ਇਹਨਾਂ ਨੂੰ ਸਦਨ 'ਚ ਭੇਜਦੇ ਆ। ਇਹਨਾਂ ਜਿਹੜੇ ਵਿਰੋਧ ਪ੍ਰਦਰਸ਼ਨ ਕੀਤੇ ਸਦਨ ਤੋਂ ਬਾਹਰ, ਕੋਈ ਪੈਦਲ ਮਾਰਚ ਕੀਤਾ, ਕੋਈ ਪਾਰਟੀ ਸਾਈਕਲ 'ਤੇ ਗਈ ਹੈ, ਕੋਈ ਗੱਡੀਆਂ 'ਤੇ ਚਲੀ ਗਈ, ਸਾਰਾ ਕੁਝ ਲੋਕਾਂ ਨੇ ਦੇਖਿਆ, ਪਰ ਸਦਨ ਦੀ ਕਾਰਵਾਈ ਦਾ ਪੂਰਾ ਹਿੱਸਾ ਲੋਕ ਨਹੀਂ ਦੇਖ ਪਾਉਂਦੇ। ਪ੍ਰਸਮਜੀਤ ਸਿੰਘ, ਤੁਸੀਂ ਲੋਕਾਂ ਨੇ ਦੇਖਿਆ ਜਾਂ ਪੈਨਲਿਸਟ ਬੈਠੇ ਇਹਨਾਂ ਨੇ ਦੇਖਿਆ ਹੋਊਗਾ, ਪ੍ਰਸਮਜੀਤ ਸਿੰਘ, ਜਿਹੜਾ ਇਹ ਵਿਰੋਧ ਕਰਨ ਦਾ ਤਰੀਕਾ, ਉਹਦੇ ਵਿੱਚ ਸੰਜੀਦਗੀ ਹੁੰਦੀ ਹੈ ਜਾਂ ਸਿਰਫ ਸਿਆਸਤ ਹੁੰਦੀ ਹੈ ਆਪਦੇ ਆਪ ਨੂੰ ਚਮਕਾਉਣਾ ਤੇ ਦੱਸਣਾ ਕਿ ਅਸੀਂ ਲੋਕ ਹਿਤੈਸ਼ੀ ਆ? ਪ੍ਰਸਮਜੀਤ ਸਿੰਘ, ਮੈਨੂੰ ਤੇ ਇਹ ਬੜਾ ਨਾ ਇੱਕ ਜਿਸ ਤਰ੍ਹਾਂ ਸਰਕਸ ਹੁੰਦੀ ਆ ਉਂਝ ਲੱਗਣ ਲੱਗ ਗਿਆ। ਕੋਈ ਇਹਦੇ ਵਿੱਚ ਸੰਜੀਦਗੀ ਦਾ ਤੇ ਮਾਮਲਾ ਹੀ ਨਹੀਂ ਹੈਗਾ। ਉਹ ਪਹਿਲਾਂ ਹੀ ਪਲੈਨਿੰਗ ਕਰਦੇ ਆ ਕਿ ਪਹਿਲੇ ਦਿਨ ਆਪਾਂ ਕਿਹੜਾ ਡਰਾਮਾ ਕਰਨਾ, ਦੂਜੇ ਦਿਨ ਕਿਹੜਾ ਕਰਨਾ, ਤੀਜੇ ਦਿਨ ਕਿਹੜਾ ਕਰਨਾ। ਫਿਰ ਜੇ ਵਿੱਚ ਡਰਾਮੇ ਮੁੱਕ ਜਾਣ ਫਿਰ ਉਹ ਰੌਲਾ ਪਾਉਂਦੇ ਆ, ਫਿਰ ਉਹਨਾਂ ਨੂੰ ਸਸਪੈਂਡ ਕਰ ਦਿੰਦੇ ਆ। ਤੇ ਉਹ ਹੁਣ ਰਿਲੀਵਡ ਮਹਿਸੂਸ ਕਰ ਰਹੇ ਹੋਣਗੇ ਕਿਉਂਕਿ ਡਰਾਮੇ ਗਾਂ ਮੁੱਕ ਗਏ ਸੀਗੇ। ਅਕਾਲੀ ਦਲ ਨੂੰ ਕਿਹਾ ਜਾਓ ਛੁੱਟੀਆਂ ਕਰ ਲਓ ਤੁਸੀਂ, ਤੇ ਉਹ ਇੱਕ ਤਰੀਕਾ ਹੈਗਾ ਆ। ਕੋਈ ਉਹਦੇ 'ਚ ਦੇਖਿਆ ਜਾਵੇ ਤੇ ਤੁਸੀਂ ਪਿਛਲੇ ਪੰਜਾਂ ਸੱਤਾਂ ਵਾਰਾਂ ਦੀਆਂ ਜਿਹੜੀ ਸੈਸ਼ਨ ਇਸ ਤਰ੍ਹਾਂ ਹੈਗੇ ਆ, ਤੁਸੀਂ ਕਾਰਵਾਈਆਂ ਕੱਢ ਲਓ, ਪਿਛਲੇ ਦੋ ਸਾਲਾਂ ਦੀਆਂ ਕਾਰਵਾਈਆਂ ਕੱਢ ਕੇ ਦੇਖ ਲਓ, ਤੁਹਾਨੂੰ ਸਾਰਾ ਪਤਾ ਲੱਗ ਜੂਗਾ ਕਿ ਇੱਕ ਦਾ ਦੂਜੇ ਨਾਲੋਂ ਕੋਈ ਫਰਕ ਹੈਗਾ। ਬਿਲਕੁਲ ਉਹੋ ਹੀ ਤਰੀਕੇ ਹੈਗੇ ਆ। ਉਹ ਉਸ ਤੁਹਾਨੂੰ ਯਾਦ ਨਹੀਂ ਹੈ ਕਿ ਜਦੋਂ ਰਣਜੀਤ ਸਿੰਘ ਦੀ ਰਿਪੋਰਟ ਉੱਥੇ ਹੋਈ ਸੀ ਤੇ ਕਿਵੇਂ ਅਕਾਲੀ ਦਲ ਨੇ ਬਾਹਰ ਉੱਥੇ ਵੇਚਣੀ ਸ਼ੁਰੂ ਕਰਤੀ ਸੀ? ਕਿੱਡਾ ਘੱਟ ਛੋਟਾ ਡਰਾਮਾ ਸੀ, ਬਹੁਤ ਤਕੜਾ ਡਰਾਮਾ ਸੀਗਾ। ਉਹਨੂੰ ਸਸਤੇ ਭਾਅ ਵੇਚਣਾ ਸ਼ੁਰੂ ਕੀਤਾ ਸੀ, ਫਿਰ ਸਾੜੀ ਗਈ, ਫਿਰ ਪਾੜੀ ਗਈ, ਫਿਰ ਕਈ ਕੁਛ ਹੋਇਆ। ਇਹ ਹਰ ਵਾਰੀ ਇਹੋ ਕੁਛ ਹੁੰਦਾ। ਉਹਦਾ ਕਾਰਨ ਇਹ ਹੈਗਾ, ਰੂਲਿੰਗ ਪਾਰਟੀ ਨੂੰ ਕੰਫਰਟ ਦੇਣ ਲਈ ਵਿਰੋਧੀ ਪਾਰਟੀ ਆਪਣੀ ਜ਼ਿੰਮੇਵਾਰੀ ਜਿਹੜੀ ਆ ਪੂਰੀ ਨਹੀਂ ਨਿਭਾਉਂਦੇ ਉਹਨੂੰ ਕੰਫਰਟ ਦੇਣ ਲਈ। ਮੈਂ ਸਾਫ਼ ਸਾਫ਼ ਕਹਿੰਦਾ ਹਾਂ, ਨਹੀਂ ਤੇ ਇਹ ਕੋਈ ਵੀ ਡੈਮੋਕ੍ਰੇਸੀ ਕੇਪੀ ਸਿੰਘ ਆ ਉਹਦੇ 'ਚ ਰੂਲਿੰਗ ਨਾਲੋਂ ਵਿਰੋਧੀ ਪਾਰਟੀਆਂ ਦੀ ਜ਼ਿਆਦਾ ਤਕੜੀ ਭੂਮਿਕਾ ਹੋਣੀ ਚਾਹੀਦੀ ਆ। ਉਹ ਤੇ ਉਹਨੂੰ ਇਹੋ ਜਿਹਾ ਨੱਕ 'ਚ ਦਮ ਕਰਨ ਕਿ ਉਹ ਸ਼ਰਮਿੰਦਗੀ 'ਚ ਡੁੱਬ ਮਰਨ। ਹੁੰਦਾ ਉਲਟਿਆ ਕਿ ਉਹ ਕਹਿੰਦੇ ਕਿ ਚੱਲ ਇਹਨਾਂ ਨੂੰ ਭੁੜਕੀ ਜਾਣ ਦਿਓ, ਇਹਨਾਂ ਨੇ ਮਾੜੇ ਜਿਹੇ ਨਾਰੇ ਮਾਰਨੇ ਆ, ਗਾਲੀ ਗਲੋਚ ਕਰਨਾ, ਕਿਸੇ ਦੇ ਨਿੱਜੀ ਹਮਲੇ ਕਰਨੇ ਆ, ਉਹ ਕੁੱਤੋਂ ਮੁਸਕਰਾਉਂਦੇ ਆ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਵਿਰੋਧੀ ਧਿਰਾਂ ਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ, ਤੁਸੀਂ ਇਹ ਵੀ ਕਹਿ ਰਹੇ ਹੋ ਕਿ ਇੱਕ ਸੱਤਾ ਧਿਰ ਨੂੰ ਪਲੇਟਫਾਰਮ ਦੇ ਰਹੀ ਹੈ ਵਿਰੋਧੀ ਧਿਰ ਕਿ ਥੋੜ੍ਹਾ ਬਹੁਤ ਬੋਲੋ, ਡਰਾਮਾ ਕਰੋ ਅਤੇ ਉਸ ਤੋਂ ਬਾਅਦ ਸੱਤਾ ਧਿਰ ਆਪਦਾ ਕੰਮ ਕਰੇ। ਪ੍ਰਸਮਜੀਤ ਸਿੰਘ, ਮੇਰਾ ਸਵਾਲ ਇਹ ਹੈ ਕਿ ਸਿਆਸਤ ਦੇ ਆਰਗੂਮੈਂਟ ਕਮਜ਼ੋਰ ਹੋ ਗਏ ਆ ਜਾਂ ਇਹ ਸਿਆਸਤ ਦੀ ਨੈਤਿਕਤਾ ਜਿਹੜੀ ਉਹ ਉਸ ਪੱਧਰ ਦੀ ਰਹੀ ਜਿਹੜੀ ਪੱਧਰ ਦੀ ਤੁਹਾਡੇ ਵੇਲਿਆਂ 'ਚ ਅਸੀਂ ਦੇਖਦੇ ਰਹੇ ਹਾਂ? ਜਿਹੜੇ ਤੁਸੀਂ ਪਿਛਲੇ ਸੈਸ਼ਨ ਦੀ ਗੱਲ ਕਰਦੇ ਪਏ ਹੋ ਸਰ, ਮੈਂ ਸਾਰੇ ਸੈਸ਼ਨ ਕਵਰ ਕੀਤੇ ਆ, ਮੈਂ ਉੱਥੇ ਦੇਖਿਆ ਕੀ ਕੁਛ ਹੁੰਦਾ। ਪ੍ਰਸਮਜੀਤ ਸਿੰਘ, ਪਤਾ ਨਹੀਂ ਐਦ ਕੀ ਮੇਰਾ ਮਨ ਨਹੀਂ ਕੀਤਾ ਕਿ ਮੈਂ ਸੈਸ਼ਨ ਕਵਰ ਕਰਨ ਜਾਵਾਂ। ਨਹੀਂ, ਇਹ ਤੁਸੀਂ ਚੰਗਾ ਕੀਤਾ ਕਿਉਂਕਿ ਬਾਹਰ ਵੀ ਓਨਾ ਹੀ ਬਿਨਾਂ ਟਾਈਮ ਵੇਸਟ ਕੀਤਿਆਂ ਤੁਹਾਨੂੰ ਪਤਾ ਲੱਗੇ ਜਾਂਦਾ, ਸਗੋਂ ਜ਼ਿਆਦਾ ਕਈ ਵਾਰੀ ਪਿਕਚਰ ਕਲੀਅਰ ਹੋ ਜਾਂਦੀ ਹੈ, ਅਗਲੇ ਦਿਨ ਮੀਡੀਆ 'ਚ ਜਾਂ ਅਖਬਾਰਾਂ 'ਚ ਸਾਰਾ ਨਜ਼ਰ ਆਉਣ ਲੱਗ ਜਾਂਦਾ। ਕੋਈ ਉੱਥੇ ਜਾਣ ਦਾ ਫਾਇਦਾ ਨਹੀਂ ਹੈਗਾ। ਉਸੇ ਤਰੀਕੇ ਨਾਲ ਕਦੀ ਗੱਡੇ 'ਤੇ ਚੜ੍ਹ ਕੇ ਆ ਜਾਓ, ਕਦੀ ਸਾਈਕਲ 'ਤੇ ਚੜ੍ਹ ਕੇ ਆ ਜਾਓ, ਕਦੀ ਪੈਦਲ ਚੱਲ ਕੇ ਆ ਜਾਓ। ਹੁਣ ਡੰਡਾਉਤ ਵਰਤਣਾ ਬੰਦਨਾ ਵਾਲਾ ਰਹਿ ਗਿਆ, ਲੰਮੇ ਪੈ ਕੇ ਜਾਣ ਵਾਲੀ ਗੱਲ ਰਹਿ ਗਈ, ਉਹ ਕਰਨੀ ਚਾਹੀਦੀ ਆ ਕਿਉਂਕਿ ਉਹ ਇੱਕ ਨਵੀਂ ਲੱਗੂਗੀ। ਸਾਡਾ ਮੀਡੀਆ ਵੀ ਇਹੋ ਜਿਹਾ ਹੋ ਗਿਆ, ਮੈਨੂੰ ਇਹ ਅਫਸੋਸ ਨਾ ਕਹਿਣਾ ਚਾਹੁੰਦਾ। ਮੀਡੀਆ ਕਿਉਂ ਨਹੀਂ ਖੱਲ ਲਾਉਂਦਾ ਇਹਨਾਂ ਦਾ ਕਿ ਹਾਂ ਕੀ ਕੰਮ ਫੜਿਆ ਹੋਵੇ ਤੁਸੀਂ? ਇਹ ਠੀਕ ਹੈ ਜਿਹੜਾ ਬਾਹਰ ਪ੍ਰੋਟੈਸਟ ਕਰੋ, ਪਰ ਤੁਸੀਂ ਅਸੈਂਬਲੀ ਇੱਕ ਸੀਰੀਅਸ ਪੰਚਾਇਤ ਦਾ ਘਰ ਹੈਗਾ ਆ, ਤੁਸੀਂ ਉਹਦੇ 'ਚ ਆ ਕੇ ਆਪਣੇ ਡਾਕੂਮੈਂਟ ਲੈ ਕੇ ਆਓ, ਤੁਸੀਂ ਉਹਨਾਂ ਨੂੰ ਪੈਰਲਲ ਬਜਟ ਲੈ ਕੇ ਆਓ, ਉਹਨਾਂ ਨੂੰ ਨੱਕ 'ਚ ਦਮ ਕਰ ਦਿਓ, ਇਹੋ ਜਿਹੀਆਂ ਗੱਲਾਂ ਸਵਾਲ ਪੁੱਛੋ ਕਿ ਉਹ ਪਾਣੀਓ ਪਾਣੀ ਹੋ ਜਾਣ। ਬਾਈਕਾਟ ਕਰਨ ਦਾ ਕੀ ਮਤਲਬ ਹੈ? ਜਦੋਂ ਤੁਸੀਂ ਬੋਲਣਾ ਤੁਸੀਂ ਬੋਲੋ, ਜਦੋਂ ਚੀਫ ਮਿਨਿਸਟਰ ਨੇ ਬੋਲਣਾ ਉਦੋਂ ਚੀਫ ਮਿਨਿਸਟਰ ਬੋਲੇ, ਤੁਸੀਂ ਉਹਨਾਂ ਨੂੰ ਸੁਣੋ, ਉਹ ਤੁਹਾਨੂੰ ਸੁਣਨ। ਇਹ ਰਲ ਮਿਲ ਕੇ ਇੱਕ ਰੂਲਿੰਗ ਪਾਰਟੀ ਦੀ ਸਪੋਰਟ ਸਿਸਟਮ ਬਣ ਜਾਂਦਾ ਕਿ ਤੁਸੀਂ ਇੰਨੇ ਵੀਕ ਆਰਗੂਮੈਂਟ ਤੇ ਵੀਕ ਡਰਾਮਾ ਲੈ ਕੇ ਆਉਂਦੇ ਆ, ਉਹਨਾਂ ਨੂੰ ਕੋਈ ਚੁਣੌਤੀ ਨਹੀਂ, ਉਹ ਮੌਜਾਂ ਕਰਦੇ ਆ।
ਠੀਕ ਹੈ, ਤੁਸੀਂ ਆਰਗੂਮੈਂਟ ਤੇ ਸਵਾਲ ਖੜੇ ਕੀਤੇ। ਬਲੀਵਾਲ ਜੀ, ਇੱਕ ਸਵਾਲ ਦਾ ਬੜਾ ਸੰਖੇਪ ਵਿੱਚ ਜਵਾਬ ਚਾਹੀਦਾ ਬਲੀਵਾਲ ਜੀ, ਤੁਹਾਡੇ ਤੇ ਤੁਹਾਡੀ ਵਿਰੋਧੀ ਧਿਰਾਂ ਨੇ ਸਵਾਲ ਖੜਾ ਕੀਤਾ, ਹਾਲਾਂਕਿ ਨੀਲ ਗਰਗ ਸਾਹਿਬ ਇਸ ਤੋਂ ਬਾਅਦ ਬੋਲਣਗੇ ਵੀ ਉਸ ਸਵਾਲ ਤੇ, ਉਹ ਇਹ ਸਵਾਲ ਖੜਾ ਕਰਦੇ ਆ ਜਦੋਂ ਮੁੱਖ ਮੰਤਰੀ ਸਾਹਿਬ ਨੇ ਬੋਲਣਾ, ਤੁਸੀਂ ਸਾਰੇ ਚੈਨਲਾਂ 'ਤੇ ਲਾਈਵ ਹੋ ਜਾਂਦੇ ਹੋ, ਆਪਦੇ ਪੇਜਾਂ 'ਤੇ ਲਾਈਵ ਹੋ ਜਾਂਦੇ ਹੋ, ਬਾਕੀ ਧਿਰ ਦੀ ਆਵਾਜ਼ ਆ ਲੋਕਾਂ ਤੱਕ ਕਿਉਂ ਨਹੀਂ ਪਹੁੰਚਾਉਣ ਦੇਣਾ ਚਾਹੁੰਦੇ, ਕਿਉਂ ਨਹੀਂ ਸੁਣਨ ਦੇਣਾ ਚਾਹੁੰਦੇ? ਉਹ ਕਹਿੰਦੇ ਆ ਕਿ ਜਿਵੇਂ ਮਨ ਕੀ ਬਾਤ ਹੋ ਰਹੀ ਹੈ ਉਵੇਂ ਹੀ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਰਾਹਾਂ 'ਤੇ ਚੱਲਦੇ ਪਏ। ਬਲੀਵਾਲ ਜੀ, ਇਸ ਸਵਾਲ ਦਾ ਜਵਾਬ ਕੀ ਹੈ ਤੁਹਾਡੇ ਕੋਲ? ਦੇਖੋ, ਮਨ ਕੀ ਬਾਤ ਨਾ ਇਕੱਲੀ ਰੇਡੀਓ 'ਤੇ ਹੁੰਦੀ ਹੈ ਅਤੇ ਉੱਥੇ ਨਾ ਕੋਈ ਸਵਾਲ ਪੁੱਛਣ ਵਾਲਾ ਹੁੰਦਾ ਅਤੇ ਨਾ ਜਵਾਬ ਦੇਣ ਵਾਲਾ ਹੁੰਦਾ। ਜਿਹੜਾ ਸਦਨ ਹੈ, ਸਦਨ ਦੇ ਵਿੱਚ ਸਾਰੀ ਵਿਰੋਧੀ ਪਾਰਟੀਆਂ ਸ਼ਾਮਿਲ ਹੁੰਦੀਆਂ ਨੇ, ਜਾਂਦੀਆਂ, ਚਾਹੇ ਡਰਾਮਾ ਕਰਕੇ ਬਾਹਰ ਆ ਜਾਣ, ਉਹਦੇ 'ਤੇ ਕੋਈ ਹੁਣ ਰੋਕ ਨਹੀਂ ਸਕਦੇ, ਕਿਉਂਕਿ ਦੋਨੋਂ ਨੂੰ ਇਸ਼ਾਰੇ ਨੇ ਉੱਪਰੋਂ ਆਕਾਵਾਂ ਦੇ। ਹੁਣ ਮੈਂ ਨੀਲ ਗਰਗ ਸਾਹਿਬ ਦੀ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਜਿਹੜੀ ਇਹਨਾਂ ਨੇ ਪਹਿਲਾਂ ਕੀਤੀ ਸੀ। ਮੇਰੀ ਗੱਲ ਪੰਜਾਬੀ 'ਚ ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਬਲੀਵਾਲ ਜੀ, ਮੈਂ ਤਾਂ ਸਵਾਲ ਹੀ ਬੜਾ ਸਿੰਪਲ ਖੜਾ ਕੀਤਾ। ਨੀਲ ਗਰਗ ਹਰਨਾਂ ਦਾ ਸਵਾਲ ਹੈ, ਉਹ ਕਹਿੰਦੇ ਆ ਵੀ ਜਦੋਂ ਸੀਐਮ ਸਾਹਿਬ ਨੇ ਦਿਖਣਾ ਹੁੰਦਾ ਉਦੋਂ ਲਾਈਵ ਹੋ ਜਾਂਦੇ ਹੋ, ਬਾਕੀ ਆ ਜਿਹੜੇ ਬਾਕੀ ਉੱਥੇ ਸਦਨ 'ਚ ਬੈਠੇ ਆ ਲੋਕ, ਕੀ ਉਹਨਾਂ ਦੀ ਗੱਲ ਨਹੀਂ ਲੋਕਾਂ ਤੱਕ ਪਹੁੰਚਣੀ ਚਾਹੀਦੀ? ਦੇਖੋ, ਗੱਲ ਇਹ ਹੈ ਕਿ ਇਹ ਤਾਂ ਦੇਖੋ ਜਿਹੜੇ ਸਪੀਕਰ ਸਾਹਿਬ ਆ ਉਹਨਾਂ ਦਾ ਪ੍ਰੋਗੇਟਿਵ ਆ, ਕੀ ਉਹ ਕਰਨਾ ਚਾਹੁੰਦੇ ਆ ਕੀ ਨਹੀਂ ਕਰਨਾ ਚਾਹੁੰਦੇ। ਮੀਡੀਆ ਦੀ ਆਵਾਜ਼, ਤੁਸੀਂ ਸਾਰੇ ਲੋਕਾਂ ਨੂੰ ਪਰਮਿਸ਼ਨ ਆ, ਤੁਸੀਂ ਸਾਰਾ ਕੁਝ ਲਿਖਦੇ ਹੋ, ਅਗਲੇ ਦਿਨ ਸਾਰੇ ਟੀਵੀ 'ਤੇ ਵੀ ਆਉਂਦਾ ਵਾ, ਅਖਬਾਰਾਂ ਦੇ ਵਿੱਚ ਵੀ ਛਪਦਾ, ਉਹ ਸਾਰੇ ਪਾਸੇ ਗੱਲ ਜਾਂਦੀ ਆ। ਜੇ ਇੱਡਾ ਸੈਸ਼ਨ, ਕਿਉਂਕਿ ਕਿਸੇ ਵੀ ਮੇਰੇ ਹਿਸਾਬ ਨਾਲ ਕਿਸੇ ਜਗ੍ਹਾ ਨਹੀਂ ਕਿ ਸਾਰਾ ਸੈਸ਼ਨ ਲਾਈਵ ਹੁੰਦਾ ਹੋਵੇ, ਉਹ ਪਾਰਲੀਮੈਂਟ ਦੇ ਅਕੋਰਡਿੰਗਲੀ ਸਾਨੂੰ ਜਾਂ ਫਿਰ ਮੀਡੀਆ 'ਚ ਕੀ ਕਹਿੰਦਾ ਇੱਕ ਚੈਨਲ ਬਣਾਉਣਾ ਪਊਗਾ, ਲੋਕ ਸਭਾ, ਰਾਜ ਸਭਾ ਟੀਵੀ, ਵਿਧਾਨ ਸਭਾ ਟੀਵੀ, ਕਿਉਂਕਿ ਕਾਰਵਾਈ ਬੜੇ ਛੋਟੇ ਟਰਮ ਦੀ ਹੁੰਦੀ ਹੈ ਅਤੇ ਉਹਨਾਂ ਲੰਬਾ ਆਪਾਂ ਖਿੱਚ ਕੇ ਲੈ ਕੇ ਨਹੀਂ ਜਾ ਸਕਦੇ। ਸੋ ਮੇ ਬੀ ਇਹ ਸਪੀਕਰ ਸਾਹਿਬ ਦੇ ਹੈਗੀ ਆ ਪ੍ਰੋਗੇਟਿਵ, ਜਦੋਂ ਹੋਊਗੀ ਅੱਗੇ ਵਾਸਤੇ ਤੁਹਾਡਾ ਸੁਝਾਅ ਹੈਗਾ ਵਾ, ਅਸੀਂ ਰੱਖਾਂਗੇ। ਤੇ ਕਈ ਵਾਰ ਰੱਖਦੇ ਆ ਕਿ ਜਿਹੜੀ ਗੱਲ ਰੱਖਣੀ ਹੋਊਗੀ, ਹੁਣ ਮੈਂ ਪਰਸੋਂ ਨੂੰ ਬਜਟ ਹੋਊਗਾ, ਬਜਟ ਪੂਰਾ ਲਾਈਵ ਹੋਊਗਾ, ਅੱਜ ਹਰਪਾਲ ਚੀਮਾ ਬੋਲੇ ਉਹ ਲਾਈਵ ਸੀਗਾ, ਉਹ ਲੋਕਾਂ ਨੇ ਸੁਣਿਆ, ਕੁਲਤਾਰ ਸੰਧਵਾਂ ਬੋਲੇ ਉਹ ਵੀ ਲੋਕਾਂ ਨੇ ਸੁਣਿਆ, ਹੋਰ ਲੋਕ ਵੀ ਕਵਰ ਸੰਧੂ ਨੂੰ ਵੀ ਸੁਣਿਆ, ਸੁਖਪਾਲ ਖੈਰੇ ਨੂੰ ਵੀ ਸੁਣਿਆ, ਜਿੰਨਾ ਸੀਗਾ ਉਹਨਾਂ ਸੁਣਾਇਆ ਗਿਆ, ਜਿੰਨਾ ਕਿ ਸਪੀਕਰ ਸਾਹਿਬ ਨੇ ਅਲਾਓ ਕੀਤਾ। ਸੈਕਿੰਡਲੀ, ਮੈਨੂੰ ਇੱਕ ਮਿੰਟ ਦਾ ਟਾਈਮ ਦਿਓ, ਇਹਨਾਂ ਨੇ ਇੱਕ ਗੱਲ ਹੋਰ ਕੀਤੀ ਸੀ ਅੱਜ, ਨੀਲ ਗਰਗ ਸਾਹਿਬ ਵੀ ਬੀਜੇਪੀ ਵਾਲਿਆਂ ਵਾਲੀ ਭਾਸ਼ਾ ਬੋਲ ਗਏ ਤੇ ਸਾਹਮਣੇ ਕਲੀਅਰ ਹੋ ਗਈ ਕਿ ਪੰਜਾਬੀਆਂ ਨੂੰ ਅੰਗਰੇਜ਼ੀ ਸਮਝ ਨਹੀਂ ਆਉਂਦੀ। ਜਦੋਂ ਕਿਸਾਨ ਉੱਥੇ ਬੈਠੇ ਸੀ ਉਦੋਂ ਇਹ ਵੀ ਸਵਾਲ ਪੁੱਛੇ ਜਾਂਦੇ ਕਿ ਅੰਗਰੇਜ਼ੀ ਕਿਵੇਂ ਬੋਲ ਲੈਂਦਾ ਹੈ ਕਿਸਾਨ, ਇਹਨੂੰ ਕਿੱਥੋਂ ਆਉਂਦੀ ਹੈ? ਅੱਜ ਉਹੀ ਗੱਲ ਇਹਨਾਂ ਨੇ ਆਖਤੀ, ਕਿਉਂ ਭਾਈ? ਸਾਡੇ ਆਈਲੈਟਸ ਕਰਕੇ ਸਾਰੀ ਦੁਨੀਆ ਦੇ ਵਿੱਚ ਤੁਹਾਡਾ ਚੈਨਲ ਵੀ ਉੱਥੇ ਬਾਹਰਲੇ ਮੁਲਕਾਂ ਦੇ ਵਿੱਚ ਚੱਲਦਾ, ਉੱਥੇ ਲੋਕਾਂ ਨੂੰ ਅੰਗਰੇਜ਼ੀ ਨਹੀਂ ਸਮਝ ਆਉਂਦੀ, ਕਿਆ ਨੀਲ ਗਰਗ ਸਾਹਿਬ ਕਿਹੜੀਆਂ ਗੱਲਾਂ ਕਰਦੇ ਹੋ? ਦੂਜੇ, ਇੱਕ ਪ੍ਰਦਰਸ਼ਨ ਦੀ ਗੱਲਾਂ ਵੀ ਮੈਂ ਕਲੀਅਰ ਕਰਦਾ ਨਾ, ਤੁਸੀਂ ਕੇਪੀ ਜੀ ਚੈੱਕ ਕੀਤਾ ਹੋਣਾ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਇਹਨਾਂ ਦੇ ਜਿਹੜੇ ਪ੍ਰਦਰਸ਼ਨ ਕੀਤੇ ਆ, ਇਹਨਾਂ ਦੇ ਲੋਕ ਪਹੁੰਚੇ ਆ ਜਿੱਥੇ ਵਿਧਾਨ ਸਭਾ ਦਾ ਗੇਟ ਦੀ ਐਂਟਰੀਆਂ ਨੇ ਉੱਥੇ ਤੱਕ ਪਹੁੰਚੇ ਨੇ। ਅਸੀਂ ਜਿਸ ਦਿਨ ਪ੍ਰਦਰਸ਼ਨ ਕੀਤਾ ਸਾਨੂੰ ਤਾਂ MLA ਹੋਸਟਲ ਦੇ ਬਾਹਰ ਰੱਖਤਾ ਗਿਆ, ਤੇ ਇਸੇ ਕਰਕੇ ਅਕਾਲੀ ਦਲ A ਟੀਮ ਤੇ B ਟੀਮ ਆ ਬੀਜੇਪੀ ਦੀ। ਬਲੀਵਾਲ ਜੀ, ਤੁਹਾਡੀ ਪਾਰਟੀ ਨੇ ਪ੍ਰਦਰਸ਼ਨ ਕੀਤਾ ਸਰ, ਤੁਹਾਡੀ ਪਾਰਟੀ ਦਾ ਸਵਾਲ ਇਹ ਵੀ ਹੈ ਕਿ ਮੁੱਖ ਮੰਤਰੀ ਦੇ ਘਰ ਦੇ ਬਾਹਰ ਵੀ ਤੁਹਾਨੂੰ ਪ੍ਰੋਟੈਸਟ ਕਰਨਾ ਚਾਹੀਦਾ ਸੀਗਾ? ਨਹੀਂ, ਮੁੱਖ ਮੰਤਰੀ ਦੇ ਘਰ ਦੇ ਬਾਹਰ ਕਿਉਂ ਕਰੀਏ ਜੀ? ਕਿਉਂ? ਉਹਨਾਂ ਨੇ ਗੈਸ ਦੀਆਂ ਕੀਮਤਾਂ ਮੁੱਖ ਮੰਤਰੀ ਜੀ ਨੇ ਵਧਾਈਆਂ, ਗੈਸ ਦੀਆਂ ਕੀਮਤਾਂ ਤਾਂ ਮੋਦੀ ਜੀ ਨੇ ਵਧਾਈਆਂ, ਤੇ ਉਹਦਾ ਕੀ ਗੱਲ ਕਰੂਗਾ? ਪੈਟਰੋਲ ਡੀਜ਼ਲ ਤੇ ਵੈਟ ਤੁਸੀਂ ਨਹੀਂ ਘਟਾ ਸਕਦੇ ਬਲੀਵਾਲ ਜੀ? ਮੇਰੀ ਹੁਣ ਉਹਦੀ ਗੱਲ ਸੁਣ ਲਓ, ਪੈਟਰੋਲ ਡੀਜ਼ਲ ਇਕਲੌਤੀ ਇਨਕਮ ਬਚੀ ਹੋਈ ਆ ਪੰਜਾਬ ਸਰਕਾਰ ਕੋਲ, ਕਿਉਂਕਿ ਸਾਡਾ GST ਵੀ ਮਾਰੇ ਬੈਠੇ ਨੇ, ਸਾਰਾ ਕੁਝ ਮਾਰੀ ਬੈਠੇ ਨੇ, ਉਹਦੇ ਉੱਪਰ ਸਰਕਾਰ ਚੱਲਦੀ ਹੈ। ਤੇ ਮੈਂ ਇੱਕ ਗੱਲ ਹੋਰ ਕੇਪੀ ਜੀ ਕਲੀਅਰ ਕਰਨਾ, 10 ਸਾਲ ਦਾ ਵੈਟ ਜੋ ਅਕਾਲੀ ਦਲ ਦੇ ਟਾਈਮ ਸੀ ਉਦੋਂ ਇਸ ਵੇਲੇ ਘੱਟ ਵੈਟ ਲੈ ਰਹੇ ਹਾਂ। ਜੇ ਨੀਲ ਗਰਗ ਸਾਹਿਬ ਦੀ ਪਾਰਟੀ ਨੇ ਦਿੱਲੀ ਦੇ ਵਿੱਚ ਘਟਾਇਆ ਹੋਏ ਤਾਂ ਇਹ ਸਾਨੂੰ ਸਵਾਲ ਪੁੱਛਣ, ਇਹ ਇਦਾਂ ਕੇਜਰੀਵਾਲ ਗੈਸ ਦੀਆਂ ਵਧੀਆ ਕੀਮਤਾਂ ਦੇ ਬੋਲਦਾ ਨਾ? ਸਾਰੇ ਨਾ ਨੀਲ ਗਰਗ ਦੀ ਆਮ ਆਦਮੀ ਪਾਰਟੀ ਦਾ ਸਵਾਲ ਹੈ, ਨਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਸਵਾਲ ਹੈ, ਸਾਰੇ ਪੰਜਾਬ ਦੀ ਜਨਤਾ ਦਾ ਸਵਾਲ ਹੈ ਜਿਹੜਾ ਮੈਂ ਖੜਾ ਕਰ ਰਿਹਾ। ਨੀਲ ਗਰਗ ਸਾਹਿਬ ਬੋਲੋ ਜੀ। ਠੀਕ ਹੈ ਬਲੀਵਾਲ ਜੀ, ਵਾਪਸ ਆਓ ਸਰ, ਵਾਪਸ ਆਓ, ਕੁਝ ਰਿਲੀਫ ਮਿਲਣ ਜਾ ਰਹੀ ਹੈ। ਠੀਕ ਹੈ ਚਲੋ, ਮੈਂ ਤੁਹਾਡੇ ਬਿਆਨ ਦਾ ਸਵਾਗਤ ਕਰਦਾ। ਹਾਂ ਨੀਲ ਗਰਗ ਜੀ, ਨੀਲ ਗਰਗ ਜੀ, ਤੁਸੀਂ ਇਹ ਸਵਾਲ ਖੜਾ ਕੀਤਾ ਸੀਗਾ ਕਿ ਸੀਐਮ ਸਾਹਿਬ ਦਾ ਲਾਈਵ ਦਿਖਾਉਂਦੇ ਆ, ਸਾਡਾ ਦਿਖਾਉਂਦੇ ਨੀਗੇ। ਇਸ ਤੋਂ ਪਹਿਲਾਂ ਜਿੰਨੇ ਸਾਲ ਤੋਂ ਇਹ ਸਾਰਾ ਸੈਸ਼ਨ ਚੱਲਦਾ ਪਿਆ, ਜਦੋਂ ਤੁਹਾਡੀ ਪਾਰਟੀ ਮੁੱਖ ਵਿਰੋਧੀ ਧਿਰ ਬਣੀ ਆ, ਤੁਸੀਂ ਉਹਦਾ ਸਵਾਲ ਲਗਾਤਾਰ ਚੁੱਕਦੇ ਪਏ ਹੋ ਕਿ ਲਾਈਵ ਕਿਉਂ ਨਹੀਂ ਹੁੰਦੀ ਸਾਰੀ ਕਾਰਵਾਈ? ਨੀਲ ਗਰਗ ਕੇਪੀ ਜੀ, ਬਿਲਕੁਲ, ਅਸੀਂ ਤੇ ਇੱਕ ਹਾਈਕੋਰਟ ਦੇ ਵਿੱਚ ਸਾਡੀ ਰਿਟ ਪਟੀਸ਼ਨ ਵੀ ਪੈਂਡਿੰਗ ਹੈਗੀ ਹੈ, ਉਹ ਅਮਨ ਅਰੋੜਾ ਜੀ ਨੇ ਪਾਈ ਹੋਈ ਸੀ। ਇਵਨ ਉਸਦਾ ਨੋਟਿਸ ਵੀ ਜਿਹੜਾ ਹੈਗਾ ਸਪੀਕਰ ਸਾਹਿਬ ਨੂੰ ਆਇਆ ਸੀ, ਕਿਉਂਕਿ ਤਾਂ ਡੈਮੋਕ੍ਰੇਸੀ ਹੈ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ। ਸਾਡੀ ਤਾਂ ਸ਼ੁਰੂ ਤੋਂ ਹੀ ਮੰਗ ਹੈਗੀ ਕਿ ਪੂਰਾ ਦੀ ਪੂਰਾ ਜੇ ਲੋਕ ਸਭਾ ਦੀ ਕਾਰਵਾਈ ਜਿਹੜੀ ਹੈਗੀ ਹੈ ਜਾਂ ਰਾਜ ਸਭਾ ਦੀ ਕਾਰਵਾਈ ਹੈ ਉਹ ਲਾਈਵ ਹੋ ਸਕਦੀ ਹੈ, ਤਾਂ ਪੰਜਾਬ ਦੀ ਵਿਧਾਨ ਸਭਾ ਦੀ ਕਾਰਵਾਈ ਜਿਹੜੀ ਹੈ ਉਹ ਲਾਈਵ ਕਿਉਂ ਨਹੀਂ ਹੋ ਸਕਦੀ? ਪਰ ਮੈਂ ਇੱਕ ਚੀਜ਼ ਇੱਥੇ ਹੋਰ ਕਹਿਣੀ ਚਾਹਾਂਗਾ ਕਿ ਜਿਹੜੇ ਸਪੀਕਰ ਸਾਹਿਬ ਦਾ ਨੋ ਡਾਊਟ ਉਹਨਾਂ ਨੂੰ ਸੰਵਿਧਾਨਿਕ ਸ਼ਕਤੀਆਂ ਪ੍ਰਾਪਤ ਹੈਗ
ਠੀਕ ਹੈ ਇੱਥੇ ਅਕਾਲੀ ਦਲ ਦਾ ਕੋਈ ਨੁਮਾਇੰਦਾ ਨਹੀਂ ਹੈ ਤੇ ਮੈਂ ਕੋਈ ਅਕਾਲੀ ਦਲ ਦੀ ਪ੍ਰੋੜਤਾ ਵੀ ਨਹੀਂ ਕਰਦਾ, ਪਰ ਜਿਸ ਤਰੀਕੇ ਨਾਲ ਅਕਾਲੀ ਦਲ ਨੂੰ ਛੱਡੋ ਤੁਸੀਂ, ਅਸੀਂ ਆਮ ਆਦਮੀ ਪਾਰਟੀ ਨੇ ਵੀ ਜਿਹੜੇ ਕਿੰਨੇ ਮਤੇ ਲੈ ਕੇ ਆਉਂਦੇ ਇਸ ਵਾਰੀ ਤਾਂ ਨਹੀਂ, ਖੈਰ ਪਿਛਲੇ ਵਾਰੀ ਕਿੰਨੇ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਂਦੇ, ਅੱਜ ਤੱਕ ਕਦੇ ਉਹਨਾਂ ਨੇ ਸਾਨੂੰ ਉੱਥੇ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਪ੍ਰੋਫੈਸਰ ਸਾਹਿਬ ਇੱਕ ਅੱਜ ਇੱਕ ਵਾਰ ਪ੍ਰੋਫੈਸਰ ਸਾਹਿਬ ਦੀ ਗੱਲ ਦਾ ਜਵਾਬ ਜ਼ਰੂਰ ਦੇਣਾ ਚਾਹਾਂਗਾ। ਪ੍ਰੋਫੈਸਰ ਸਾਹਿਬ ਇੱਥੇ ਜਿਹੜੀ ਕਿ ਰਾਜਨੀਤਿਕ ਵਿਸ਼ਲੇਸ਼ਕ ਘੱਟ ਨਜ਼ਰ ਆਉਂਦੇ ਹੈ, ਕਾਂਗਰਸ ਪਾਰਟੀ ਦੇ ਜਾਂ ਸਰਕਾਰ ਦੇ ਨੁਮਾਇੰਦੇ ਜ਼ਿਆਦਾ ਨਜ਼ਰ ਆਉਂਦੇ ਹੈਗੇ ਹੈ, ਕਿ ਪ੍ਰੋਫੈਸਰ ਸਾਹਿਬ ਨੂੰ ਇੰਨਾ ਵੀ ਪਤਾ ਹੋਣਾ ਚਾਹੀਦਾ ਹੈਗਾ ਕਿ ਆ ਜਿਹੜੀ ਆਮ ਆਦਮੀ ਪਾਰਟੀ ਹੈ ਜਾਂ ਬਾਕੀ ਅਪੋਜੀਸ਼ਨ ਪਾਰਟੀਆਂ ਨੇ ਲੋਕਾਂ ਦੇ ਮੁੱਦੇ ਉਠਾਉਣ ਵਾਸਤੇ ਹੀ ਵਿਧਾਨ ਸਭਾ ਦੇ ਵਿੱਚ ਜਾਂਦੀਆਂ ਨੇ। ਜੇ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਮੌਕਾ ਹੀ ਨਾ ਦਿੱਤਾ ਜਾਵੇ, ਸਾਡੇ ਪ੍ਰਾਈਵੇਟ ਮੈਂਬਰ ਬਿੱਲ ਰੱਦ ਕਰ ਦਿੱਤੇ ਜਾਣ, ਸਾਡੀਆਂ ਕਾਲ ਅਟੈਂਸ਼ਨਾਂ ਰੱਦ ਕਰ ਦਿੱਤੀਆਂ ਜਾਣ, ਸਾਡੇ ਮਤੇ ਰੱਦ ਕਰ ਦਿੱਤੇ ਜਾਣ, ਅਸੀਂ ਕਿੱਥੇ ਜਾ ਕੇ ਗੱਲ ਸੁਣਾਈਏ? ਜੇ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕਰਦੇ ਹਾਂ ਤਾਂ ਵਿਧਾਨ ਸਭਾ ਨੇ ਕੋਈ ਆਪਦੀਆਂ ਇਹ ਨਹੀਂ ਕਿ ਚਿੱਠੀਆਂ ਭੇਜ ਦੀਆਂ ਘਰੋ ਘਰ ਪੰਜਾਬ ਦੇ ਵਿੱਚ, ਵਿਧਾਨ ਸਭਾ ਦੀ ਕਾਰਵਾਈ ਵੀ ਮੀਡੀਆ ਨੇ ਹੀ ਜਿਹੜੀਆਂ ਉਹ ਲੈ ਕੇ ਲੋਕਾਂ ਤੱਕ ਜਾਣੀ ਹੁੰਦੀਆਂ ਹੈਗੀਆਂ। ਜਦੋਂ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਮੌਕਾ ਨਹੀਂ ਮਿਲਦਾ ਤਾਂ ਉਹ ਗੱਲਾਂ ਮੀਡੀਆ ਦੇ ਜਿਹੜੀ ਲੋਕਾਂ ਦੇ ਵਿੱਚ ਪਹੁੰਚਾਉਣੀਆਂ ਹੁੰਦੀਆਂ ਨੇ ਤਾਂ ਕਿ ਇੱਕ ਲੋਕ ਰਾਏ ਪੈਦਾ ਹੋ ਸਕੇ। ਜੀ ਚਲੋ ਮੈਂ ਵਾਪਸ ਆਊਂਗਾ, ਇੱਕ ਛੋਟਾ ਬ੍ਰੇਕ ਲੈ ਲਈਏ, ਬ੍ਰੇਕ ਤੋਂ ਵਾਪਸ ਆਵਾਂਗੇ। ਨੀਲ ਗਰਗਰ ਸਾਹਿਬ ਨੇ ਪ੍ਰਸਮ ਮਨਜੀਤ ਸਿੰਘ ਹਰਾ 'ਤੇ ਸਵਾਲ ਖੜ੍ਹੇ ਕਰ ਦਿੱਤੇ ਆ, ਪਰ ਪ੍ਰਸਮ ਮਨਜੀਤ ਸਿੰਘ ਲੋਕਾਂ ਦੀ ਗੱਲ ਕਰਦੇ ਪਏ ਆ ਕਿ ਲੋਕ ਕੀ ਸੋਚਦੇ ਆ ਬਾਹਰ, ਲੋਕਾਂ ਨੂੰ ਇਹ ਸਭ ਕੋਈ ਡਰਾਮਾ ਲੱਗਦਾ, ਇਸ ਲਈ ਲੋਕਾਂ ਦਾ ਇਹ ਸਵਾਲ ਹੈ ਜਿਹੜਾ ਉਹ ਇਸ ਡਿਬੇਟ ਵਿੱਚ ਖੜ੍ਹਾ ਕੀਤਾ ਗਿਆ, ਕਿਉਂਕਿ ਬਹੁਤ ਸੰਜੀਦਗੀ ਵਾਲੀ ਚਰਚਾ ਹੋਣੀ ਚਾਹੀਦੀ ਹੈ, ਬਹਿਸ ਹੋਣੀ ਚਾਹੀਦੀ ਹੈ, ਅਤੇ ਉਸ ਬਹਿਸ ਦੇ ਵਿੱਚ ਤੁਹਾਡਾ ਆਰਗੂਮੈਂਟ ਇੰਨਾ ਕੁ ਤਾਕਤਵਰ ਹੋਣਾ ਚਾਹੀਦਾ ਕਿ ਤੁਹਾਡੀ ਗੱਲ ਹੈ ਜਿਹੜੀ ਉਹ ਆਪ ਮੁਹਾਰੇ ਲੋਕਾਂ ਤੱਕ ਪਹੁੰਚੇ। ਪਰ ਲੋਕਾਂ ਤੱਕ ਹੀ ਪਹੁੰਚਦਾ ਪਿਆ ਕਿ ਪਾਣੀ ਦੇ ਪੱਧਰ 'ਤੇ ਜੋ ਚਰਚਾ ਹੁੰਦੀ ਹੈ, ਪਾਣੀ ਦਾ ਪੱਧਰ ਜਿਹੜਾ ਨੀਵਾਂ ਪੰਜਾਬ ਦੇ ਵਿੱਚ, ਉਦੋਂ ਕਿੰਨੇ ਵਿਧਾਇਕ ਆ ਜਿਹੜੇ ਸਦਨ ਵਿੱਚ ਬੈਠੇ ਹੁੰਦੇ ਆ, ਉਦੋਂ ਜਿਹੜੀ ਕਮੇਟੀ ਬਣਦੀ ਹੈ ਉਹਨੂੰ ਕਿੰਨੇ ਵਿਧਾਇਕ ਉੱਥੇ ਬੈਠੇ ਸੁਣਦੇ ਪਏ ਹੁੰਦੇ ਆ, ਲੋਕਾਂ ਵਿੱਚ ਇਹ ਸਵਾਲ ਪਹੁੰਚ ਰਹੇ ਆ ਅਤੇ ਉਦੋਂ ਲੋਕ ਸਾਨੂੰ ਇਹ ਕਹਿੰਦੇ ਆ ਤੁਸੀਂ ਇਹਨਾਂ ਨੂੰ ਪੁੱਛਦੇ ਕਿਉਂ ਨਹੀਂ ਕਿ ਬਾਕੀ ਵਿਧਾਇਕ ਕਰਦੇ ਕੀ ਆ। ਵਾਪਸ ਆ ਰਹੇ ਪੰਜਾਬ ਦੀ ਵਿਧਾਨ ਸਭਾ 'ਚ ਵਿਰੋਧ ਵਾਲੀ ਸਿਆਸਤ ਦਾ ਲੋਕਾਂ ਨੂੰ ਕੀ ਲਾਹਾ। ਨੀਲ ਗਰਗ ਜੀ, ਖੇਤੀ ਕਾਨੂੰਨਾਂ ਦੇ ਮੁੱਦੇ 'ਤੇ ਬਹੁਤ ਸੰਜੀਦਾ ਚਰਚਾ ਹੋਣੀ ਚਾਹੀਦੀ ਹੈ, ਸੰਜੀਦਾ ਗੱਲਬਾਤ ਹੋਣੀ ਚਾਹੀਦੀ ਹੈ। ਨੀਲ ਗਰਗ ਸਾਹਿਬ ਸਰ, ਤੁਹਾਡੀ ਪਾਰਟੀ ਇਹਨਾਂ ਖੇਤੀ ਕਾਨੂੰਨਾਂ ਦੇ ਮੁੱਦੇ 'ਤੇ ਜੋ ਸਰਕਾਰ ਕੁਛ ਕਰ ਰਹੀ ਹੈ ਇਸ ਵੇਲੇ, ਉਸ ਦੇ ਨਾਲ ਸਟੈਂਡ ਕਰਦੀ ਹੈ ਨਹੀਂ ਕਰਦੀ? ਕਿਉਂਕਿ ਖੇਤੀ ਕਾਨੂੰਨਾਂ ਦਾ ਮੁੱਦਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਵੀ ਲਗਾਤਾਰ ਚੱਕ ਰਹੇ ਸੀਗੇ, ਇਸ ਤੋਂ ਪਹਿਲਾਂ ਪਾਣੀ ਵਾਲੇ ਮੁੱਦੇ 'ਤੇ ਡਿਬੇਟ ਹੁੰਦੀ ਹੈ, ਪਰ ਉਸ ਡਿਬੇਟ ਦੇ ਵਿਚਾਲੇ ਕਿੰਨੇ ਲੋਕ ਉੱਥੇ ਸ਼ਾਮਿਲ ਹੁੰਦੇ ਆ, ਕਿੰਨੇ MLA ਸ਼ਾਮਿਲ ਹੈ, ਸਾਰੇ ਲੋਕਾਂ ਵਿੱਚ ਚਰਚਾ ਦਾ ਵਿਸ਼ਾ? ਗਰਗ ਸਾਹਿਬ ਦੇਖੋ, ਜਿੱਥੋਂ ਤੱਕ ਕਾਲੇ ਖੇਤੀ ਕਾਨੂੰਨਾਂ ਦਾ ਸੰਬੰਧ ਹੈਗਾ, ਆਮ ਆਦਮੀ ਪਾਰਟੀ ਕਿਸਾਨ ਧਿਰ ਦੇ ਨਾਲ ਹੈ, ਕਿਉਂਕਿ ਇਹ ਸਰਕਾਰ ਲਗਾਤਾਰ ਡਰਾਮੇਬਾਜ਼ੀ ਕਰ ਰਹੀ ਹੈ। ਅੱਜ ਵੀ ਵਿਧਾਨ ਸਭਾ ਦੇ ਵਿੱਚ ਇਸ ਗੱਲ ਦੇ ਉੱਤੇ ਚਰਚਾ ਹੋਈ, ਜਦੋਂ ਨੀਤੀ ਉਦਯੋਗ ਨੇ ਹਾਈ ਪਾਵਰ ਕਮੇਟੀ ਬਣਾਈ ਉੱਥੇ ਕੈਪਟਨ ਸਾਹਿਬ ਗਏ, ਪਰ ਕੈਪਟਨ ਸਾਹਿਬ ਕਹਿੰਦੇ ਕਿ ਮੈਂ ਨਹੀਂ ਗਿਆ। ਜੇਕਰ ਉਹ ਨਹੀਂ ਗਏ, ਉਹ ਖੇਤੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਜੇ ਉੱਥੇ ਨਹੀਂ ਜਾਂਦੇ, ਇਦੋਂ ਮਾੜੀ ਗੱਲ ਨਹੀਂ ਹੋ ਸਕਦੀ। ਉਸ ਤੋਂ ਅਗਲੀ ਮੀਟਿੰਗ ਦੇ ਵਿੱਚ ਜਦੋਂ ਸਾਡੇ ਫਾਈਨਾਂਸ ਮਿਨਿਸਟਰ ਸਰਦਾਰ ਮਨਪ੍ਰੀਤ ਸਿੰਘ ਬਾਦਲ ਜਾਂਦੇ ਨੇ, ਉੱਥੇ ਮਿਨਟਸ ਮਿਲਦੇ ਆ, ਉੱਥੇ ਸਾਰਾ ਕੁਛ ਪਤਾ ਲੱਗਦਾ ਕਿ ਇਹ ਚੀਜ਼ ਹੋਣ ਜਾ ਰਹੀ ਹੈ, ਤਾਂ ਉਹਨਾਂ ਨੇ ਕਿਸਾਨਾਂ ਨੂੰ, ਪੰਜਾਬ ਨੂੰ ਕਿਸਾਨੀ ਧਿਰਾਂ ਨੇ ਇਹਨਾਂ ਨੂੰ ਵੀ ਜਾਨੀ ਕਿ ਅੱਖਾਂ ਦਿਖਾਈਆਂ। ਇੱਕ ਚੀਜ਼ ਇਹ ਗੱਲ ਕਰ ਰਹੇ ਸੀ, ਬੀਜੇਪੀ ਦੇ ਬਿਲਕੁਲ ਬੋਲੀ ਇਹ ਬੋਲਦੇ ਆ, ਅੱਜ ਬਿੱਲਾਂ ਦੇ ਵਿੱਚ ਅਮੈਂਡਮੈਂਟ ਕੌਣ ਕਰਨੀ ਚਾਹੁੰਦਾ? ਬੀਜੇਪੀ, ਕਿਸਾਨ ਔਰ ਸਾਰੇ ਦਾ ਕਹਿੰਦੇ ਬਿੱਲ ਰੱਦ ਕਰੋ, ਔਰ ਅਮੈਂਡਮੈਂਟ ਇਹਨਾਂ ਬਿੱਲਾਂ 'ਚ ਪੰਜਾਬ ਕਿਹਨੇ ਦਿੱਤੀ ਹੈ? ਕਾਂਗਰਸ ਦੀ ਸਰਕਾਰ ਨੇ। ਉਹ ਇਹਦਾ ਮਤਲਬ ਇਹ ਹੈਗਾ ਕਿ ਬੀਜੇਪੀ ਅਤੇ ਕਾਂਗਰਸ ਅਮੈਂਡਮੈਂਟਸ ਦੇ ਮਾਮਲੇ ਦੇ ਉੱਤੇ ਇੱਕੋ ਧਿਰ ਹੈਗੇ ਨੇ। ਇਹ ਕਿਸਾਨੀ ਨੂੰ ਦਬਾਉਣਾ ਚਾਹੁੰਦੇ ਹੈਗੇ, ਕਿਸਾਨੀ ਨੂੰ ਤਬਾਹ ਕਰਨਾ ਚਾਹੁੰਦੇ ਹੈ, ਇਹ ਕਿਸਾਨਾਂ ਦੇ ਨਾਲ ਨਹੀਂ ਖੜੇ ਹੋਏ। ਅਸੀਂ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ, ਜਿੱਥੇ ਸੰਜੀਦਾ ਬਹਿਸ ਹੋਏਗੀ ਅਸੀਂ ਬਿਲਕੁਲ ਬਹਿਸ ਕਰਾਂਗੇ, ਲੇਕਿਨ ਇਹ ਲੋਕ ਸੰਜੀਦਾ ਬਹਿਸ ਕਰਨ ਦੀ ਬਜਾਏ ਸਿਰਫ ਕਿਸਾਨਾਂ ਦੇ ਰਾਖੇ ਲਾਉਣ ਦੇ ਰਾਸਤੇ ਨਾਲ ਦਬਾਉਂਦੀਆਂ ਜੁਗਤਾਂ ਲਗਾਉਂਦੇ ਨੇ, ਇਸ ਤੋਂ ਅੱਗੇ ਹੋਰ ਕੁਛ ਵੀ ਨਹੀਂ ਕਰਦੇ। ਤੁਸੀਂ ਨੀਲਗਰ ਸਾਹਿਬ, ਤੁਸੀਂ ਕਿਹਾ ਕਾਂਗਰਸ ਤੇ ਬੀਜੇਪੀ ਦੋਨੋਂ ਅਮੈਂਡਮੈਂਟ ਕਰਨਾ ਚਾਹੁੰਦੇ ਆ, ਸਰ ਤੁਸੀਂ ਤਾਂ ਅਮੈਂਡਮੈਂਟ ਵੀ ਨਹੀਂ ਕੀਤੀ ਉੱਥੇ ਦਿੱਲੀ ਦੇ ਵਿੱਚ? ਰਾਸ਼ਟਰਪਤੀ ਜੀ ਮੋਹਰ ਲੱਗਣ ਤੋਂ ਬਾਅਦ ਕਾਨੂੰਨ ਬਣ ਗਿਆ, ਕਿਸੇ ਵੀ ਰਾਜ ਕੋਲੇ
ਉਸਨੂੰ ਅਮੈਂਡਮੈਂਟ ਕਰਨ ਦਾ ਉਹਦੇ ਵਿੱਚ ਕੋਈ ਅਧਿਕਾਰ ਨਹੀਂ ਹੈਗਾ, ਠੀਕ ਹੈ ਸਰ, ਕਿਉਂਕਿ ਉਹ ਜਿਸ ਜਾ ਕੇ ਉਹਨਾਂ ਨੇ ਬਣਾਇਆ ਉਹ ਰਾਜ ਦੇ ਵਿਧਾਨ ਖੇਤਰ ਦੇ ਵਿੱਚ ਆਉਂਦਾ ਹੀ ਨਹੀਂ ਹੈਗਾ, ਠੀਕ ਠੀਕ ਹੈ, ਉਸਨੂੰ ਨਾ ਹੀ ਕਿਸੇ ਨੂੰ ਰੱਦ ਕਰਨ ਦਾ ਅਧਿਕਾਰ ਹੈਗਾ। ਹਾਂ, ਅਸੀਂ ਆਪਣਾ ਰੋਸ ਜਾਹਰ ਕਰਨਾ, ਬਿਲਕੁਲ ਬਿੱਲ ਫਾੜ ਵੀ ਸਕਦੇ ਹਾਂ, ਬਿੱਲ ਰੱਦ ਕਰ ਸਕਦੇ ਹਾਂ, ਪਰ ਸਾਡੇ ਰੱਦ ਕਰਨ ਵਾਲੇ ਬਿੱਲ ਰੱਦ ਹੋਣੇ ਨਹੀਂ, ਬਿੱਲ ਜਿਹੜੇ ਰੱਦ ਹੋਣੇ ਨੇ ਉੱਥੇ ਹੀ ਹੋਣੇ ਜਿਹਨੇ ਬਣਾਏ ਹੈ, ਠੀਕ ਹੈ। ਮੈਂ ਇੱਕ ਮਿੰਟ ਬਲੀਵਾਲ ਜੀ, ਇੱਕ ਮਿੰਟ ਦੇ ਦਿਓ ਮੈਨੂੰ, ਪ੍ਰਸ਼ਨ ਮਨਜੀਤ ਸਿੰਘ ਸਰ, ਹੁਣ ਦਿੱਲੀ ਦੀ ਵਿਧਾਨ ਸਭਾ ਵਿੱਚ ਬਿੱਲ ਪਾੜ ਕੇ ਸਰ ਉਹਨੂੰ ਡਰਾਮਾ ਨਾ ਕਹੀਓ, ਆਰਗੂਮੈਂਟ ਰੱਖੋ ਉਹਦਾ। ਨਹੀਂ ਨਹੀਂ, ਮੇਰਾ ਇਹ ਨੀਲ ਗਰਗ ਥੋੜਾ ਜਿਹਾ ਚੱਲ ਗਏ, ਥੋੜਾ ਜਿਹਾ ਗੁੱਸਾ ਕਰ ਗਏ। ਅਸਲ 'ਚ ਮੇਰਾ ਇਹਨਾਂ ਦੀ ਪਾਰਟੀ ਨੂੰ ਕਹਿਣਾ ਨਹੀਂ, ਮੈਂ ਤਾਂ ਜਿਹੜੇ ਗੱਡੇ 'ਤੇ ਚੜ੍ਹ ਕੇ ਆਉਂਦੇ ਉਹਨਾਂ ਦੀ ਵੀ ਗੱਲ ਕੀਤੀ ਸੀਗੀ। ਔਰ ਦੂਸਰਾ, ਮੈਂ ਇੱਥੇ ਜੇ ਇਹਨਾਂ ਨੂੰ ਖੁਸ਼ੀ ਹੁੰਦੀ ਹੈ ਤਾਂ ਮੈਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਤੁਹਾਨੂੰ ਪਤਾ ਕਾਂਗਰਸੀ ਜਿਹੜੇ ਅੰਦਰ ਸੁੱਤੇ ਸੀਗੇ ਹਾਲ ਦੇ, ਅਸੈਂਬਲੀ ਹਾਲ ਦੇ, ਸਵੇਰੇ ਬ੍ਰਸ਼ ਕਰਦੇ ਦਿਖਾਏ ਗਏ ਸੀ, ਉੱਥੇ ਪਾਣੀ ਪੂਣੀ ਲੈ ਕੇ ਪਤਾ ਨਹੀਂ ਕਿੱਦਾਂ ਸਾਰੀ ਰਾਤ ਕੱਟੀ, ਮੱਛਰ ਮੁੱਛਰ ਵੀ ਲੜੇ ਹੋਣਗੇ, ਉਹ ਗਰਮੀ ਦੇ ਦਿਨ ਸੀ, ਪਰ ਇਹ ਰਹੇ ਅੰਦਰ ਉੱਥੇ ਉਦੋਂ। ਇਹ ਮੈਂ ਕਹਿੰਦਾ ਕਿ ਇਹ ਕੋਈ ਬਹੁਤ ਵੱਡੀ ਗੱਲ ਇਫੈਕਟਿਵ ਤਰੀਕਾ ਨਹੀਂ ਹੈ। ਇਫੈਕਟਿਵ ਤਰੀਕਾ ਕਿ ਇਸ ਸੰਸਥਾ ਦਾ ਪ੍ਰੋਪਰ ਇਸਤੇਮਾਲ ਹੋਵੇ। ਇਹ ਕਹਿੰਦੇ ਸਾਨੂੰ ਟਾਈਮ ਨਹੀਂ ਮਿਲਦਾ, ਜੀ ਤੁਸੀਂ ਕੀ ਲਿਖ ਕੇ ਪਹਿਲਾਂ ਦਿੱਤਾ ਕਦੀ ਕਿ ਜੇ ਤੁਸੀਂ ਐਤਕੀ 20 ਦਿਨ ਜਾਂ 25 ਦਿਨ, ਅਸੈਂਬਲੀ ਦਾ ਬਜਟ ਸੈਸ਼ਨ ਬਹੁਤ ਇੰਪੋਰਟੈਂਟ ਹੈ, ਲਾਸਟ ਬਜਟ ਸੈਸ਼ਨ ਆ, ਜੇ ਤੁਸੀਂ ਨਹੀਂ ਚਲਾਇਆ ਤੇ ਅਸੀਂ ਸਾਰੀ ਫਲੋਰ ਕੋਆਰਡੀਨੇਸ਼ਨ ਕਰਕੇ ਅਸੀਂ ਸਾਰੀ ਵਿਰੋਧੀ ਪਾਰਟੀਆਂ ਬਾਈਕਾਟ ਕਰਾਂਗੇ, ਤੁਸੀਂ ਤੁਰੇ ਫਿਰੋ ਜਿੱਥੇ ਤੁਰੇ ਫਿਰਨਾ, ਤੁਸੀਂ ਸਾਨੂੰ ਕਿਉਂ ਨਹੀਂ ਟਾਈਮ ਦਿੰਦੇ ਪੂਰਾ? ਇਹਨਾਂ ਨੇ ਕਦੀ ਕੁਝ ਕੀਤਾ? ਹੋਰ ਡਰਾਮਿਆਂ 'ਚ ਲੱਗੇ ਰਹਿੰਦੇ ਆ, ਸੀਰੀਅਸ ਨਹੀਂ ਹੈਗੇ। ਜੇ ਸੀਰੀਅਸ ਹੋਊਗੇ ਤੇ ਲੋਕ ਤੁਹਾਡੇ ਨਾਲ ਜੁੜਨਗੇ, ਲੋਕ ਤੁਹਾਨੂੰ ਸੁਣਨਗੇ ਵੀ, ਲੋਕ ਤੁਹਾਡਾ ਸਾਥ, ਤੁਸੀਂ ਉਹ ਕੰਮ ਵੱਲ ਪਾਸੇ ਨਹੀਂ ਤੁਰਦੇ, ਉੱਪਰਲੀਆਂ ਉੱਪਰਲੀਆਂ ਗੱਲਾਂ ਕਰ ਹੁੰਦੇ। ਜਿਹੜੀ ਦੂਜੀ ਗੱਲ ਤੁਸੀਂ ਕਹਿੰਦੇ ਆ, ਇਹ ਨੀਲ ਗਰਗ ਜੀ ਹਮੇਸ਼ਾ ਇਹੋ ਜਿਹੇ ਆਰਗੂਮੈਂਟ ਲੈਂਦੇ ਆ, ਦੇਖੋ ਜੀ ਇਹ ਤੇ ਹੋ ਨਹੀਂ ਸਕਦੇ, ਫਿਰ ਪੰਜਾਬ ਗਵਰਨਮੈਂਟ ਨੂੰ ਕਿਉਂ ਲੈਂਦੇ ਆ? ਉਹਨਾਂ ਨੂੰ ਵੀ ਉੱਥੇ ਚੁੱਪ ਕਰਕੇ ਬਿਠੇ ਰਹਿਣਾ ਚਾਹੀਦਾ, ਅਮੈਂਡਮੈਂਟ ਹੋਈ ਆ, ਗਲਤ ਹੋਈ ਆ, ਠੀਕ ਹੋਈ ਆ, ਛੱਡ ਦਿਓ ਨਾ, ਫਿਰ ਤੇ ਸੈਂਟਰ ਨੇ ਕਰਨਾ, ਫਿਰ ਗਵਰਨਰ ਦਾ ਵੀ ਭੇਜਣ ਦਾ ਕੀ ਫਾਇਦਾ, ਭੇਜੇ ਜਾਂ ਨਾ ਭੇਜੇ? ਆਪਾਂ ਦੋਹਰੇ ਮਾਪਦੰਡ ਨਾ ਰੱਖੀਏ ਕਿ ਕੇਜਰੀਵਾਲ ਨੂੰ ਜਦੋਂ ਅਮੈਂਡਮੈਂਟ ਹੋ ਰਹੀਆਂ ਸੀ, ਇਹ ਚੀਫ ਮਿਨਿਸਟਰ ਉੱਥੇ ਬੁਲਾਇਆ ਗਿਆ ਕਿ ਨਹੀਂ ਬੁਲਾਇਆ ਗਿਆ? ਜਦੋਂ ਇਹ ਸਾਰੀਆਂ ਗੱਲਾਂ ਦੇਸ਼ ਦੇ ਵਿੱਚ ਹੋ ਰਹੀਆਂ ਸੀ, ਜੇ ਨਹੀਂ ਬੁਲਾਇਆ ਗਿਆ, ਮੰਨ ਲਓ ਇਹ ਕਹਿਣਗੇ ਨਹੀਂ ਜੀ ਸਾਨੂੰ ਤਾਂ ਬੁਲਾਇਆ ਨਹੀਂ, ਸਿਰਫ ਮਨਪ੍ਰੀਤ ਤੇ ਕੈਪਟਨ ਨੂੰ ਬੁਲਾਇਆ ਗਿਆ, ਤੇ ਕੇਜਰੀਵਾਲ ਨੇ ਉੱਥੇ ਕਦੀ ਪ੍ਰੋਟੈਸਟ ਕੀਤਾ ਕਿ ਮੈਨੂੰ ਕਿਉਂ ਨਹੀਂ ਬੁਲਾਇਆ ਗਿਆ, ਕਿ ਤੁਸੀਂ ਮੇਰੇ ਸੂਬੇ ਤੇ ਵੀ ਕੋਈ ਇਹੋ ਜਿਹਾ ਐਕਟ ਲਾਉਣਾ? ਕੋਈ ਗੱਲਾਂ ਬਾਤਾਂ ਨਹੀਂ ਹੈਗੀਆਂ, ਡਰਾਮੇ ਉੱਥੇ ਵੀ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਵੈਸਟ ਬੰਗਾਲ ਦੀ ਅਸੈਂਬਲੀ, ਕੇਰਲਾ ਦੀ ਅਸੈਂਬਲੀ ਉਹਨਾਂ ਸਾਰਿਆਂ ਬਿੱਲਾਂ ਨੂੰ ਰਿਜੈਕਟ ਕਰਦੀ ਆ, ਇਹਨਾਂ ਨੂੰ ਇੱਕ ਰੈਜ਼ੋਲੂਸ਼ਨ ਪਾਉਣ 'ਚ ਹਰਜ ਕੀ ਸੀ? ਕਿਉਂਕਿ ਮੋਦੀ ਨਾਰਾਜ਼ ਹੁੰਦਾ ਆ, ਐਵੇਂ ਨਾ ਤੁਸੀਂ ਸਾਫ ਪੋਚੇ ਪਾਉਣ ਦੀ ਕੋਸ਼ਿਸ਼ ਨਾ ਕਰੋ ਨੀਲ ਗਰਗ ਜੀ, ਸਾਫ ਦੇਖ ਰਿਹਾ। ਨਹੀਂ ਪ੍ਰੋਫੈਸਰ ਸਾਹਿਬ, ਤੁਸੀਂ ਬਹੁਤ ਕੰਪਲੀਟ ਹੋ ਗਈ ਗੱਲ, ਮੈਂ ਕੇਪੀ ਜੀ ਬੋਲ ਸਕਦਾ? ਬੋਲੋ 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 ਬੋਲੋ। ਮਤਲਬ ਸਪੋਜ਼ ਕਰੋ ਸਾਡੇ ਵਰਗਾ ਬੰਦਾ ਜਿਹੜਾ, ਠੀਕ ਹੈ ਨਾ, ਉਹ ਕੋਈ ਏਦਾਂ ਦੀ ਨੀਵੀਂ ਗੱਲ ਕਰ ਜਾਵੇ ਤਾਂ ਸਮਝ ਆਉਂਦੀ ਹੈ, ਪ੍ਰੋਫੈਸਰ ਸਾਹਿਬ ਵਰਗਾ ਮੈਚੁਰ ਬੰਦਾ ਜਿਹਨੇ ਸਾਰੀ ਉਮਰ ਰਾਜਨੀਤੀ ਪੜ੍ਹਦਿਆਂ ਲਗਾਤੀ, ਉਹ ਇੰਨੀਆਂ ਇਮੈਚੁਰ ਗੱਲਾਂ ਕਰੇ, ਮਤਲਬ ਸਮਝ ਤੋਂ ਪਰੇ ਹੈਗਾ। ਡਿਮਾਂਡ ਕਰਨ ਤੋਂ ਬਾਅਦ ਕਿ ਜਿਹੜਾ ਪੰਜਾਬ ਹੈਗਾ ਖੇਤੀਬਾੜੀ ਸੂਬਾ ਹੈਗਾ, ਉਹਨਾਂ ਨੇ ਉਹਨਾਂ ਸੂਬਿਆਂ ਦੇ ਮੁੱਖ ਮੰਤਰੀ ਕੈਪਟਨ ਸਾਹਿਬ ਡਿਮਾਂਡ ਕਰਨ ਦੇ ਬਾਵਜੂਦ ਉਸ ਕਮੇਟੀ ਦੇ ਵਿੱਚ ਸੀਰੀਅਸਲੀ ਪੰਜਾਬ ਦਾ ਜਿਹੜਾ ਰੱਖ ਹੀ ਨਹੀਂ ਸਕੇ ਨੀਲਗਰ ਸਾਹਿਬ? ਨੀਲਗਰ ਸਾਹਿਬ ਫਿਰ ਤੁਸੀਂ ਇਹ ਵੀ ਨਾ ਕਿਹਾ ਕਰੋ ਨਾ ਕਿ ਦਿੱਲੀ ਮਾਡਲ ਪੰਜਾਬ 'ਚ ਲਾਗੂ ਕਰ ਦਾਂਗੇ, ਤੁਸੀਂ ਇਹ ਫਿਰ ਐਡਮਿਟ ਕਰਿਆ ਕਰੋ ਨਾ ਵੀ ਖੇਤੀ ਪ੍ਰਧਾਨ ਸੂਬਾ ਦਿੱਲੀ ਨਹੀਂ ਹੈਗਾ ਗਾ, ਅਸੀਂ ਇਸ ਕਰਕੇ ਨਹੀਂ ਉੱਥੇ ਬਿੱਲ ਉਹਨਾਂ ਖਿਲਾਫ ਮਤਾ ਪਾਇਆ। ਬੋਲੋ ਬੋਲੋ, ਚਲੋ ਠੀਕ ਠੀਕ ਹੈ ਨੀਲ ਗਰਗ ਸਾਹਿਬ, ਠੀਕ ਹੈ ਸਰ ਸਰ ਦਿੱਲੀ ਮਾਡਲ ਦਿੱਲੀ ਦੀ ਇਕਨੋਮਿਕਸ ਦੇਖੋ ਸਰ, ਦਿੱਲੀ ਦੀ ਭੂਗੋਲਿਕ ਸਥਿਤੀ ਦੇਖੋ ਨੀਲ ਗਰਗ ਸਾਹਿਬ, ਦਿੱਲੀ ਦੀ ਪਰ ਕੈਪਟਲ ਇਨਕਮ ਦੇਖੋ ਸਰ, ਦਿੱਲੀ ਦਾ ਰੈਵੈਨਿਊ ਦੇਖੋ ਸਰ। ਚਲੋ ਠੀਕ ਹੈ ਨੀਲ ਗਰਗ ਸਾਹਿਬ, ਠੀਕ ਹੈ ਗਰਗ ਸਾਹਿਬ ਠੀਕ ਹੈ ਗਰਗ ਸਾਹਿਬ, ਗੁੱਸੇ ਨਾਲ ਮਸਲੇ ਹੱਲ ਨਹੀਂ ਹੋਣੇ ਸਰ, ਠੀਕ ਠੀਕ ਹੈ ਗਰਗ ਸਾਹਿਬ, ਠੀਕ ਠੀਕ ਹੈ ਚਲੋ।
ठीक ठीक है, मैं एक मिनट बरीवाल जी ब्रेक लैके वापस आऊँगा। दिल्ली मॉडल का मतलब यह नहीं है कि दिल्ली दिया सारिया जिहड़ियां जिथे दिल्ली का बजट खड़ा हो या पंजाब का बजट हैगा, जिवें दिल्ली की भूगोलिक स्थिति उही पंजाब की भूगोलिक स्थिति है, जिवें दिल्ली में पर कैपिटल इनकम है उही पंजाब दे विच पर कैपिटल इनकम है, जे दिल्ली दे विच किसी चीज़ की विक्री ज़्यादा की पंजाब विच भी उवें है, दिल्ली विच जे अधिकार जिन्ने मिले हुए सरकार नूं की पंजाब विच उन्ने हैगे है, बहुत सारे सवाल है। पर इस मॉडल नूं समझना पवेगा जिहड़ा सदन का मॉडल है, जिहड़ा लोगों का मॉडल होना चाहिए, जिथे लोगों की गल होनी चाहिए है, असी उस मॉडल की गल कर रहे हैं। जो उस मॉडल से सवाल उठते हैं, खेती कानूनों की गल होती है, उदो संजीदगी के सवाल उठते हैं, तो उदो फिर यहोजे आर्गूमेंट सामने आते हैं। तो इन आर्गूमेंट में दम कितना है, लोग यही सवाल खड़े करते पे है, तो लोगों का सवाल लेके बैठा वापस आ रहा। पंजाब की विधानसभा विरोध वाली सियासत का लोगों को की लाहा? बरीवाल जी की कहना चाह रहे हो, तुम लास्ट आर्गूमेंट तुम दे सकते हो सर। देखो गल यह है कि जिवें आम आदमी पार्टी सदन दे विच झूठ बोलदी आ, उवें नील गर्ग साहब इत्थे बैठ के बोलदे पए आ। तुसीं अज जिहड़ी जिन्ना लाइव होया उहदे विच मनप्रीत बादल होणा ने हाई पावर्ड कमेटी ते सीएम साहब ने उसकी कलैरिटी की है कि पहली मीटिंग सानूं सद्दा ही नहीं दिता गया, यह कहिंदे जी सीएम साहब नूं पता सी। जदों दूसरी मीटिंग दे मिनट्स ऑफ मीटिंग टेबल्ड किए गए आ जिहड़े सारे इहनूं जनतक होणे आ, उदों इहनां ने की कीता वॉकआउट, क्योंकि झूठ फड़िया गया इहनां दा। उस चीज से और लोगों को गुमराह ही करना इन्हों की एको एक राजनीतिक चाल है। सैकेंडली यह कहें कि दिल्ली के अमेंड कर देंगे, जो लॉ ही पूरा राष्ट्रपति की मोहर बुलागी, वह भी कैप्टन अमरिंदर सिंह ने जानकारी देती, वैसे तो जानकारी होनी है दिल्ली वाले बाऊ नूं, क्योंकि दिल्ली मॉडल लागू नहीं होना पंजाब, फिर भी दस दिंदे आं 254/2 आर्टिकल सानू संविधान दे विच आजादी दिंदा है कि अमेंड कर सकदे आं, ते पहला भी अमेंडमेंट सुंदियां रहियां पर तुसीं नहीं करनी। उह सिद्धी गल कहो ना, अज भी मता लिआंदा गया जदों किसानी बिलां दे खिलाफ, फिर मता ते अज भी ते इक वे हुण सुन लो गर्ग साहब आऊंगा तुहाडे कोल सर, थोड़ा टाइम मिलूगा, चिंता ना करो गर्ग साहब, देखो चिंता ना करो सर, फिर जदों गर्ग साहब वापस आऊंगा तुहाडे कोल सर, ए मेरी गल थोड़ा हुई है कि तुसीं आए ना, मेरी बेनती है गर्ग साहब, एक मिनट गर्ग साहब मैं आऊंगा तुहाडे कोल, आऊंगा गर्ग साहब, आऊंगा सर, आऊंगा, मेरी बेनती है, मेरी बेनती है ਸਾਡੇ ਮਤੇ ਦੇ ਵਿੱਚ ਆ ਨਹੀਂ ਕੀਤਾ ਗਿਆ ਜੋ ਅਰਵਿੰਦ ਕੇਜਰੀਵਾਲ ਨੇ ਉੱਥੇ ਕੀਤਾ ਸੀ। ਅਸੀਂ ਤਾਂ ਕਹਿੰਦੇ ਆ ਕਿ ਲਿਆਓ ਮਤਾ ਪਾਸ ਕਰੋ ਨਾ ਯਾਰ, ਪੂਰੀ ਮੈਜੋਰਿਟੀ 'ਚ ਬੈਠੇ ਕਿਉਂ ਨਹੀਂ ਪਾਸ ਕਰਦੇ। ਸੋ ਇਹਨਾਂ ਚੀਜ਼ਾਂ ਦੇ ਰੌਲੇ ਨੇ, ਤੇ ਫਿਰ ਇਹ ਗੱਲ ਕਰਦੇ ਨੀਤੀ ਆਯੋਗ ਦੀ, ਹੁਣੇ ਨੀਤੀ ਆਯੋਗ ਦੀ ਹੁਣੇ ਲੇਟੈਸਟ ਮੀਟਿੰਗ ਹੋਈ ਆ ਆਪਣਾ ਕੇਪੀ ਦੀ, ਤੇ ਅਰਵਿੰਦ ਕੇਜਰੀਵਾਲ ਨੇ ਕਿਸਾਨ ਉੱਥੇ ਬੈਠੇ ਸੀ, ਇੱਕ ਵੀ ਗੱਲ ਨੀਤੀ ਆਯੋਗ ਦੀ ਮੀਟਿੰਗ 'ਚ ਨਹੀਂ ਚੱਕੀ ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਬਲੇਵਾਲ ਜੀ ਇਹਨਾਂ ਨੇ ਲੋਕਾਂ ਨੇ ਬਲੇਵਾਲ ਜੀ ਠੀਕ ਹੈ ਬਲੇਵਾਲ ਜੀ ਇੱਕ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਸਵਾਲ ਖੜਾ ਕੀਤਾ MSP ਦੇਣ ਵਾਲਾ ਤੇ ਇੱਕ ਨਵੇਂ ਖੇਤੀ ਕਾਨੂੰਨ ਬਣਾਉਣ ਵਾਲਾ ਸਰ, ਉਹਦੇ ਤੋਂ ਰਟੇ ਕੀ ਆ ਕਾਂਗਰਸ ਦਾ ਬਲੇਵਾਲ ਜੀ? ਦੇਖੋ ਉਹਦੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਬੜੀ ਸਿੱਧੀ ਗੱਲ ਆਖੀ ਹੈ ਕਿ ਸਾਨੂੰ ਜਿਹੜੇ ਸੁਝਾਅ ਦਿੱਤੇ ਗਏ ਨੇ ਉਹ ਸੁਝਾਅ ਅਸੀਂ ਪਹਿਲਾਂ ਵੀ ਮੰਨਦੇ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੰਨਾਂਗੇ ਵੀ। ਅਸੀਂ ਇਸ ਗੱਲ ਦੇ ਹਾਮੀ ਆ ਕਿ ਕੋਲਡ ਸਟੋਰੇਜ ਬੰਨੇ ਚਾਹੀਦੇ ਨੇ, ਪਰ ਉਹ ਬਣਾਉਣ ਦੀਆਂ ਸਾਰੀਆਂ ਡਿਟੇਲਾਂ ਕੇਂਦਰ ਸਰਕਾਰ ਕੋਲ ਹੈ। MSP ਅੱਜ ਵੀ ਕਾਂਗਰਸ ਪਾਰਟੀ ਕਹਿ ਰਹੀ ਹੈ ਪੂਰੇ ਦੇਸ਼ ਦੇ ਵਿੱਚ ਕਿ MSP ਦਾ ਕਾਨੂੰਨ ਲਾਗੂ ਹੋਣਾ ਚਾਹੀਦਾ, ਹਰੇਕ ਚੀਜ਼ ਤੇ ਤੇਰੀ ਤੇਰੀ ਫਸਲਾਂ ਨੇ ਮਿਲਣੀ ਚਾਹੀਦੀ ਹੈ, ਦਾਣਾ ਮਿਲਣੀ ਚਾਹੀਦੀ ਹੈ। ਪਰ ਅਸੀਂ ਬਹੁਤ ਬਤੌਰ ਕਾਂਗਰਸ ਦੇ ਬੁਲਾਰੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਨਵਜੋਤ ਸਿੰਘ ਸਿੱਧੂ ਨੇ ਗੁੰਮਰਾਹ ਕੀਤਾ ਇਹ ਬਿਆਨ ਦੇ ਕੇ? ਨਹੀਂ ਬਿਲਕੁਲ ਨਹੀਂ ਕਹਿ ਰਿਹਾ ਮੈਂ। ਅੱਛਾ ਕੀ ਕਹਿਣਾ ਚਾਹ ਰਹੇ ਹੋ? ਕਹਿ ਰਿਹਾ ਇਹ ਗੱਲ, ਮੈਂ ਤਾਂ ਸਮਝ ਨਹੀਂ ਆਇਆ ਤੁਸੀਂ ਕਹਿਣਾ ਕੀ ਚਾਹ ਰਹੇ ਹੋ। ਕੈਪਟਨ ਅਮਰਿੰਦਰ ਸਿੰਘ ਨੇ ਵੀ ਬੜੀ ਸਿੱਧੀ ਗੱਲ ਕਹੀ ਹੈ ਕਿ ਜੋ ਸੁਜੈਸ਼ਨਸ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਦਿੰਦੇ ਰਹੇ ਆ ਅਸੀਂ ਉਹਦੇ ਤੇ ਵਿਚਾਰ ਕਰਦੇ ਹਾਂ, ਤੇ ਜਿਹੜੇ ਅੱਗੇ ਵੀ ਦੇਣਗੇ ਉਹਦੇ ਤੇ ਵਿਚਾਰ ਕੀਤਾ ਜਾਊਗਾ। ਪਰ ਜਿਹੜੀ ਉਹਨਾਂ ਨੇ ਪੰਜ ਆਪਣਾ ਲਾਗੂ ਨਹੀਂ ਕਰਾਂਗੇ ਸਟੋਰੇਜ ਕੋਲ, ਅਰੇ ਲਾਗੂ ਸਾਡਾ ਬੰਦਾ ਨਾ ਯਾਰ, ਅਸੀਂ ਜੋ ਕਰਨੀ ਆ ਤੁਸੀਂ ਲਾਗੂ ਉੱਤੇ ਲਾਗੂ ਕਰਦੇ, ਅਸੀਂ ਤਾਂ ਸੁਜੈਸ਼ਨ ਲੈ ਰਹੇ ਹਾਂ, ਤੁਸੀਂ ਤਾਂ ਕਾਲੇ ਕਾਨੂੰਨ ਲਾਗੂ ਕਰਦੇ ਹੋ। ਬਲੇਵਾਲ ਜੀ ਇੱਕ ਮਿੰਟ ਸਰ, ਹੁਣ ਪਲੀਜ਼ ਪਲੀਜ਼ ਬਲੇਵਾਲ ਜੀ, ਤੁਸੀਂ 4,000 crore ਮਨਜੀਤ ਸਿੰਘ, ਜਿਹੜਾ ਆਮ ਆਦਮੀ ਪਾਰਟੀ ਨੇ ਹੁਣ ਸਰ ਆਰਗੂਮੈਂਟ ਦਿੱਤਾ, ਇਸ ਆਰਗੂਮੈਂਟ ਨੂੰ ਤੁਸੀਂ ਇਤਫਾਕ ਰੱਖਦੇ ਹੋ? ਇਹ ਕਹਿੰਦੇ ਵੀ ਸਿੱਖਿਆ ਦੇ ਉੱਤੇ, ਸਿਹਤ ਦੇ ਉੱਤੇ ਜਿਸ ਤਰੀਕੇ ਨਾਲ ਖਰਚਾ ਹੋਣਾ ਚਾਹੀਦਾ, ਜਿਸ ਤਰੀਕੇ ਨਾਲ ਉਹਦੇ ਬਾਰੇ ਨੀਤੀ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਮਹਿੰਗਾਈ ਨੂੰ ਕੰਟਰੋਲ ਕਰਨਾ ਚਾਹੀਦਾ, ਉਹ ਸਟੇਟ ਗੌਰਮੈਂਟ ਕਰ ਸਕਦੀ ਹੈ, ਇਸ ਆਰਗੂਮੈਂਟ ਵਿੱਚ ਦਮ ਲੱਗਦਾ ਤੁਹਾਨੂੰ? ਆਮ ਆਦਮੀ ਪਾਰਟੀ ਦੇ ਮੁੱਖ ਵਿਰੋਧੀ ਤੇਰਾ ਸਰ ਇਹ ਪੰਜਾਬ ਦੀ? ਦੇਖੋ ਇਹ ਮਿਸਮੈਨੇਜ ਪੰਜਾਬ ਸਟੇਟ ਦੀ ਤਾਂ ਬਹੁਤ ਬੁਰੇ ਤਰੀਕੇ ਨਾਲ ਹੋਈ ਆ। ਪੋਲੀਟੀਸ਼ੀਅਨਾਂ ਨੇ ਜਿਨ੍ਹਾਂ ਨੇ ਵੀ ਰਾਜ ਕੀਤਾ ਉਹਨਾਂ ਨੇ ਆਪਣੇ ਘਰ ਭਰੇ ਆ, ਪਰ ਖਜ਼ਾਨੇ ਦਾ ਖਿਆਲ ਨਹੀਂ ਦਿੱਤਾ।
ਪਰ ਜਿਹੜੀ ਪ੍ਰੋਬਲਮ ਪੰਜਾਬ ਫੇਸ ਕਰ ਰਿਹਾ ਉਹ ਕੱਲਾ ਮਿਸਮੈਨੇਜਮੈਂਟ ਕਰਕੇ ਨਹੀਂ ਕਰ ਰਿਹਾ, ਉਹਦੇ ਵਿੱਚ ਵੱਡਾ ਹਿੱਸਾ ਟੈਕਸਾਂ ਦਾ ਸੈਂਟਰ ਲੈ ਜਾਂਦਾ ਜਿਹੜਾ ਵਾਪਸ ਨਹੀਂ ਕਰਦਾ, ਤੇ ਹੌਲੀ ਹੌਲੀ ਜਿਵੇਂ ਕਿਸਾਨ ਕਰਜ਼ਾਈ ਕਰਤੇ ਸਾਰੇ ਬੈਂਕਾਂ ਤੇ ਆੜ੍ਹਤੀਆਂ ਦੇ ਨਾਂ ਤੇ, ਬੈਂਕਾਂ ਦਾ ਖਾਸ ਕਰਕੇ ਜਿਹੜਾ ਕਰਜ਼ਾਈ ਹੈ ਕਿਸਾਨ, ਉਸੇ ਤਰੀਕੇ ਦੇ ਨਾਲ ਹੀ ਸਾਨੂੰ ਵੀ ਸਟੇਟਾਂ ਨੂੰ ਬਹੁਤ ਬੁਰੇ ਤਰੀਕੇ ਨਾਲ ਸੈਂਟਰ ਨੇ ਕਰਜ਼ਾਈ ਕੀਤਾ। ਇੱਕ ਤੇ ਇਹ ਮਸਲਾ ਹੈਗਾ, ਦੂਜਾ ਜਿਹੜੀ ਮਿਸ ਗਵਰਨੈਂਸ ਆ ਉਹਦੀ ਵੀ ਕੋਈ ਹੱਦ ਨਹੀਂ ਆ, ਉਹ ਤੇ ਹੈਗੀ ਆ, ਜਿੱਥੋਂ ਜਿੱਥੋਂ ਪੈਸਾ ਆ ਸਕਦਾ ਅਸੀਂ ਨਹੀਂ ਲੈਂਦੇ, ਉਹ ਉਸੇ ਕਰਕੇ ਨਵਜੋਤ ਸਿੱਧੂ ਨੂੰ ਵੀ ਉਹਦਾ ਖਮਿਆਜ਼ਾ ਭੁਗਤਣਾ ਪਿਆ। ਤੇ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਸੁਧਾਰ ਹੋਣਾ ਚਾਹੀਦਾ, ਇਸੇ ਤਰੀਕੇ ਨਾਲ ਸਾਡਾ ਹੈਲਥ ਸਿਸਟਮ 'ਚ ਸੁਧਾਰ ਹੋਣਾ ਚਾਹੀਦਾ, ਪਰ ਸਭ ਤੋਂ ਵੱਧ ਕਰੋਨਾ ਤੇ ਦਿੱਲੀ 'ਚ ਫੈਲ ਰਿਹਾ ਸੀਗਾ, ਉਦੋਂ ਤੇ ਜਾ ਕੇ ਕੇਜਰੀਵਾਲ ਨੂੰ ਭੱਜ ਕੇ ਅਮਿਤ ਸ਼ਾਹ ਦੇ ਜਾ ਕੇ ਸ਼ਰਨ 'ਚ ਬੈਠਣਾ ਪਿਆ ਕਿ ਸਾਡਾ ਕੋਈ ਮਦਦ ਕਰੋ, ਸਾਡਾ ਤੇ ਹੈਲਥ ਸਿਸਟਮ ਜਿਹੜਾ ਜਿੰਨਾ ਕੁ ਸੀਗਾ ਉਹ ਤੇ ਐਗਜ਼ਾਸਟ ਹੋ ਗਿਆ, ਹੁਣ ਨਹੀਂ ਸਾਡੇ ਕੋਲ ਰੁਕਦਾ ਕਰੋਨਾ, ਇਹਨਾਂ ਦੇ ਸਾਹਮਣੇ ਹੀ ਆ ਸਾਰਾ। ਐਵੇਂ ਗੱਲਾਂ ਕਰੀ ਜਾਣ ਨਾਲ ਨਹੀਂ ਹੁੰਦਾ ਹੈਗਾ, ਇਹ ਗੱਲਾਂ ਕਰੀ ਜਾਣ ਨਾਲ ਪ੍ਰੋਫੈਸਰ ਸਾਹਿਬ ਇਸ ਗੱਲ ਦੀ ਕੋਈ ਲੋੜ ਨੂੰ ਕੋਈ ਡਿਨਾਈ ਨਹੀਂ ਕਰਦਾ, ਮੇਰਾ ਤੇ ਇੰਨਾ ਹੀ ਕਹਿਣਾ ਕਿ ਜੇ ਸੀਰੀਅਸ ਹੈਗੇ ਆ ਤੇ ਸਾਨੂੰ ਸੀਰੀਅਸ ਹੋਣਾ ਚਾਹੀਦਾ। ਪਰ ਮੈਂ ਇੱਕ ਗੱਲ ਨੀਤ ਗਰਗ ਜੀ ਦੱਸ ਦਿਆਂ ਤੁਹਾਨੂੰ, ਇਹ ਬਿਲਕੁਲ ਠੀਕ ਹੈ ਕਿ ਕਨਕਰੈਂਟ ਲਿਸਟ ਦੇ ਵਿੱਚ ਆ ਜਿਹੜਾ ਉਹਨਾਂ ਨੇ ਕੀਤਾ, ਉਹਨਾਂ ਨੇ ਸੈਂਟਰ ਲਿਸਟ ਨਹੀਂ ਕੀਤਾ ਜਿਹੜਾ ਤੁਸੀਂ ਕਹਿੰਦੇ ਚੈਲੰਜ ਨਹੀਂ ਹੋ ਸਕਦਾ, ਚੈਲੰਜ ਹੋ ਸਕਦਾ, ਇਸੇ ਕਰਕੇ ਅਸੈਂਬਲੀ 'ਚ ਚੈਲੰਜ ਕਰਕੇ ਜਿਹੜੇ ਤਿੰਨੇ ਅਮੈਂਡਡ ਐਕਟ ਆ ਉਸੇ ਕਾਨੂੰਨ ਦੇ ਤਹਿਤ ਹੀ ਭੇਜੇ ਗਏ ਸੀਗੇ, ਮੈਂ ਉਹਨਾਂ 'ਚ ਇਨਵਾਲਵ ਸੀ ਇਸ ਕਰਕੇ ਮੈਨੂੰ ਪਤਾ। ਤੁਸੀਂ ਉਂਝ ਵੈਸੇ ਬੀਨ ਵਜਾਈ ਜਾਣੀ ਹੈ ਤੇ ਕੇਜਰੀਵਾਲ ਦੀ ਵਜਾਈ। ਨੀਲਗਰ ਸਾਹਿਬ ਪ੍ਰੋਫੈਸਰ ਸਾਹਿਬ ਇੱਕ ਮਿੰਟ, ਨੀਲਗਰ ਸਾਹਿਬ ਪਹਿਲਾਂ ਵੀ ਆਖਿਆ ਸੀ ਪ੍ਰੋਫੈਸਰ ਸਾਹਿਬ ਇੱਥੇ ਨਾ ਰਾਜਨੀਤਿਕ ਵਿਸ਼ਲੇਸ਼ਕ ਦੇ ਤੌਰ ਤੇ ਨਹੀਂ, ਪ੍ਰੋਫੈਸਰ ਦਾ ਸਿੱਧਾ ਟੈਗ ਲਾਓ ਨਾ ਕਿ ਤੁਸੀਂ ਸਰਕਾਰ ਦੇ ਨੁਮਾਇੰਦੇ ਹੋ। ਤੁਹਾਨੂੰ ਨਹੀਂ ਪਤਾ ਹੈ ਜਿਹੜੀ ਸ਼ਰਾਬ ਦੀ ਕਰਪਸ਼ਨ ਜਿਹੜੀ ਹੈਗੀ ਹੈ ਉੱਥੋਂ ਪੈਸਾ ਆਉਣਾ ਉਹ ਸੈਂਟਰ ਨੇ ਤੈਅ ਕਰਨਾ ਹੈਗਾ, ਤੁਹਾਨੂੰ ਨਹੀਂ ਪਤਾ ਕਿ ਬਾਈਡਨ ਦਾ ਪੈਸਾ ਕਿੱਥੋਂ ਆਉਣਾ ਹੈਗਾ, ਤੁਹਾਨੂੰ ਨਹੀਂ ਪਤਾ ਕੇਵਲ ਦਾ ਪੈਸਾ ਕਿੱਥੋਂ ਆਉਣਾ ਹੈ, ਤੁਹਾਨੂੰ ਨਹੀਂ ਪਤਾ ਕਿ ਜਿਹੜਾ ਹੁੰਦਾ ਉਹਦਾ ਪੈਸਾ ਕਿੱਥੋਂ ਆਉਣਾ ਹੈਗਾ। ਪ੍ਰੋਫੈਸਰ ਦਾ ਕਮਾਲ ਕਰ ਰਹੇ ਹੋ, ਤੁਸੀਂ ਰਾਜਨੀਤਿਕ ਵਿਸ਼ਲੇਸ਼ਕ ਦੇ ਤੌਰ ਤੇ ਇੱਕ ਨਿਰਪੱਖ ਟਿੱਪਣੀ ਦਿਓ, ਦੱਸੋ ਪੰਜਾਬ ਸਰਕਾਰ ਦੀ ਦਿੱਲੀ ਚ ਸਬਸਿਡੀ ਕਿੰਨੀ ਦਿੰਦੇ ਆ ਤੁਸੀਂ ਬਿਜਲੀ ਤੇ, ਕਿੰਨੇ ਸੌ ਕਰੋੜ ਰੁਪਇਆ ਵਾ, 33 ਲੱਖ ਪਰਿਵਾਰਾਂ ਨੂੰ, 33 ਲੱਖ ਪਰਿਵਾਰਾਂ ਦਾ ਕਿੰਨੀ ਆ ਅਮਾਊਂਟ ਦੱਸੋ ਨਾ ਯਾਰ, ਅਮਾਊਂਟ ਦੱਸੋ, ਅਸੀਂ 14,000 ਕਰੋੜ ਰੁਪਏ ਦੀ ਬਿਜਲੀ ਫ੍ਰੀ ਦਿੰਦੇ ਆ, ਗੱਲਾਂ ਮਾਰਦੇ ਹੋ 100-200 ਕਰੋੜ ਰੁਪਏ ਦੀ ਦੇ ਕੇ ਦਿੱਲੀ ਮਾਡਲ ਕ੍ਰੀਏਟ ਕਰਨ ਲੱਗੇ ਹੋ, ਜਾਓ ਯਾਰ ਇਹ ਗੱਲਾਂ ਨਾ ਕਰਿਆ ਕਰੋ, ਠੀਕ ਹੈ ਨਾ, ਤੁਹਾਡਾ ਲਿਕਰ ਕਾਰਪੋਰੇਸ਼ਨ ਦਾ ਕਿੰਨਾ ਪੈਸਾ ਆਉਂਦਾ। ਬਹੁਤ ਬਹੁਤ ਧੰਨਵਾਦ ਬਲੀਵਾਲ ਜੀ, ਮੇਰੇ ਕੋਲ ਵਕਤ ਨਹੀਂ, ਅਕਾਲੀ ਦਲ ਦੇ ਨੁਮਾਇੰਦੇ ਇਸ ਡਿਬੇਟ ਵਿੱਚ ਸ਼ਾਮਿਲ ਨਹੀਂ ਹੋਏਗੇ, ਤੇ ਸਦਨ ਦੀ ਜਿਹੜੀ ਅਗਲੀ ਕਾਰਵਾਈ ਉਹਦੇ ਵਿੱਚੋਂ ਵੀ ਅਕਾਲੀ ਦਲ ਦੇ ਵਿਧਾਇਕ ਸਦਨ ਵਿੱਚ ਸ਼ਾਮਿਲ ਨੇਗੇ। ਪਰ ਅਸੀਂ ਸਾਰੇ ਸਵਾਲ ਕੀਤੇ, ਇਹਨਾਂ ਸਵਾਲਾਂ ਦੇ ਵਿਚਾਲੇ ਮੂਲ ਸਵਾਲ ਇਹ ਸੀਗਾ ਕਿ ਜਦੋਂ ਸਦਨ ਵਿੱਚ ਬਹਿਸ ਹੁੰਦੀ ਹੈ ਉਹ ਕਿਹੋ ਜਿਹੀ ਹੋਵੇ, ਬਹਿਸ ਦੇ ਵਿੱਚ ਤੁਹਾਡੇ ਆਰਗੂਮੈਂਟ ਆ ਕਿੰਨੇ ਤਾਕਤਵਰ ਹੋਣ, ਕਿੰਨੇ ਮਜ਼ਬੂਤ ਹੋਣ, ਉਹਦੇ 'ਚ ਲੋਕ ਹਿੱਤ ਦੀ ਗੱਲ ਕਿੰਨੀ ਹੋਵੇ, ਅਸੀਂ ਉਸ ਮੁੱਦੇ 'ਤੇ ਚਰਚਾ ਕਰਨਾ ਚਾਹੁੰਦੇ ਹਾਂ। ਅਸੀਂ ਵਾਰ ਵਾਰ ਕੋਸ਼ਿਸ਼ ਕਰਦੇ ਹਾਂ ਕਿ ਸੰਜੀਦਾ ਚਰਚਾ ਤੁਹਾਡੇ ਅੱਗੇ ਰੱਖੀ ਜਾਵੇ, ਸਦਨ 'ਚ ਕਮਸਾਨ ਹੁੰਦਾ ਕਿਉਂ ਹੁੰਦਾ, ਲੋਕਾਂ ਲਈ ਅਸਲ ਵਿੱਚ ਹੋ ਰਿਹਾ ਕਿ ਨਹੀਂ ਹੋ ਰਿਹਾ, ਤੁਹਾਡੇ ਲਈ ਹੋ ਰਿਹਾ ਕਿ ਨਹੀਂ ਹੋ ਰਿਹਾ, ਤੁਹਾਡਾ ਸਵਾਲ ਹੈ ਸਾਡੇ ਲਈ ਸਭ ਤੋਂ ਵੱਡਾ, ਤੇ ਉਹ ਸਵਾਲ ਲਗਾਤਾਰ ਪੁੱਛਦੇ ਰਹੋ। ਬਹੁਤ ਧੰਨਵਾਦ।